स्वागत है जी प्रोग्राम हीरे पंजाब दे विच ते मैं है पीरन देव हाजरा प्रोग्राम लैके। दोस्तों जिवें कि मन्निया जांदा है जां पंजाबी खाणा दे विच वी कहा जांदा है कि जट जिहड़े ने उह थोड़े कला तों दूर हुंदे ने, लेकिन अज दी इस प्रोग्राम दे विच मैं तुहानूं इक अजिहे जट दे नाल मिलाऊंगा जिहड़े बहुत सारियां कलावां दा सुमेल ने, जिहड़े सुपर हिट गीतकार ने, सुपर हिट गायक ने, और इहदे तों इलावा गायकी दे पक्ष नूं जेकर लैके चलीए तो उन्होंने गायकी की हर विधा गाया, हर विधा लिखा भी है। उन्होंने जो सैड गाना लिखा तो कमाल की है, जो उन्होंने ड्यूट गाना लिखा तो कमाल की है, जो उन्होंने भंगड़े वाला गाना लिखा तो तभी कमाल की है। आम तौर पर उन्होंने बीट वाले गाने के तौर पर ज़्यादातर लोग जानते हैं, लेकिन जेडे उन्होंने सैड गाने भी ने जेडे उन्होंने आने वाले सैड गाने ने वो इन्ने कमाल के ने कि सुन के हर किसी की रूह तक लै जाने वाले गाने उन्होंने पेश किए हैं। एज ए गीतकार भी पंजाबी इंडस्ट्री के उन्हों का बहुत वड्डा नाम है, और एज ए सिंगर तो वर्ल्ड फेमस सिंगर ने। तो मैं तुहानूं मिलाउण लगा दुआबे के जट मंगी माल जी के नाल। भाजी सत श्री अकाल। सत श्री अकाल जी हैप्पी साहब। हीरे पंजाब के प्रोग्राम नूं देखण वाले सारे स्रोतियां नूं मेरी बहुत प्यार भरी सत श्री अकाल, ते तुहाडी सारी टीम नूं वेलकम जी आयां नूं। हैप्पी साहब तुसीं आए हो चल के, और तुहाडा हर कदम साडे सिर मत्थे ते। थैंक यू मंगी भाजी। जिवें मैं शुरू च दस्सिया कि आम तौर पर की कहा जाता भी ये जट्टां वाली मत जी, लेकिन जो एज ए आर्टिस्ट तुहानूं देखिया जाता मंगी माल नूं देखिया जाता, जो मंगी माल सलीम वास्ते गाने लिखता जी तो लोगों नूं रवा दिंदा, जो मंगी माल बीट गाने लिखता तो लोगों नूं नचा दिंदा, जो मंगी माल ड्यूट गाउंदा जी ये पंजाब पुराना पंजाबी सभ्याचार पेश करके रख दिंदा जी। इन्ने सारे गुण, ये मैं थोड़ा जिहा तुहाडे कोल जानना चाहूँगा कि जिहड़ी गायकी है, मतलब गायकी वल किवें खिच गए तुसीं? मैं एक गल कह सकदा हैप्पी साहब जी, पंजाब दा हर बछिंदा कलाकार है जी, क्योंकि यह पंजाब की धरती ऐसी है जी जी, साडे बाबे नानक दे वारस ऐसे ने कि हर बंदा जिहड़ा है वह गड़ोकिया संगीत नाल। वो किवें है जी? वो इस तरह हैप्पी साहब कि जदों बच्चा जमदा जी, मां लोरी सिकंद जो सुनाउंदी आ वो भी संगीत विच पैंदियां ने जी, ते जदों बंदे दा एंड हुंदा जिहड़े बहण पैंदे जांदे ने वो भी संगीत विच आ। इस करके हर पंजाबी जिहड़ा आ कला दे विच गड़ौकिया, हर बंदा गाउंदा आ जी, ठीक है ना। तुसीं देखिया होणा कि ट्रैक्टरां दे उत्ते मुंडे हल वाहुंदे वी गाई जांदे आ, इक कोई कम करदा कोई भी किता करदा वह गाई जांदा, इह साडे खून दे विच ही आ, लाओ साडा डी एन ए ऐसा पंजाब दी धरती दा। नहीं, पंजाब की धरती का डी एन ए, मैं इस गल से सहमत है कि संगीत पंजाब की रग रग के वसया जी। एक अड़ंबा जिहड़ा आम तौर पर बनया जाता कि जट जिहड़े आके इन्होंने गायकी को खराब करता, लेकिन जो तुहाडी कला वाल लोग जाते हैं एज ए गीतकार जां गायक जी, ये तुहाडी बाकी सारे कलाकारां दे नालों एक विलक्षण गुण जिहड़े तुहाडे विच है एज ए गीतकार, तुसीं संजीदा भी लिखिया, तुसीं बीट भी लिखिया, तुसीं ड्यूट भी लिखिया, हर विधा नूं तुसीं लिखण दी कोशिश, हर विषय नूं छुया जी, हर विषय नूं छुया। ते मेरी एक कोशिश रही है कि देखो जिहड़े सानूं गीत जिहड़े असीं गाउंदे आ जी कमर्शियल लैवल दे उत्ते, असीं अपने बच्चे पालने हुंदे आ हैप्पी साहब जी जी, उहदे लई सानूं कमर्शियल लैवल ते गाउणा पैंदा, उहदे गीत भी गाउणे पैंदे आ, पर उहदे नाल नाल किते ना किते रिश्तिआं दीआं गल्लां भी होणीआं चाहीदीआं। बिल्कुल। और रिश्तिआं दीआं गल्लां दे विच मैं कदी गीत गाया कि किसी भी घर में आवे ना कदे थोड़ बजुर्गों की उम्र बख्शी साइयां बड़ी है लोड़ बजुर्गों की, कदे मैं गीत गाया कि मां पिंड नहीं छड़दी मैं नहीं छड़दा मां, कदे मैं गीत गाया बापू ते कि कोठियां कारां वाले हो गए बापू की कुर्बानी, ते कदे मैं गीत गाउंदा कि मां मैं हो जाणा परदेसी, परदेसी होना साडी त्रासदी आ पंजाबियों की, क्योंकि साडियां गौरमेंटां ने साडे लई कीता कख नहीं जी जी, कुछ नहीं इन्हां ने सानूं रुजगार दित्ते कुछ नहीं कीता, जद पंजाब वसदा तो भी परदेसियां करके वसदा। पंजाब दे विच जे अज वड्डे वड्डे मेले हुंदे ने, वड्डे वड्डे भैणां दे विआह हो गए ने, जे जिन्ने भी जिहड़े फंक्शन हुंदे ने उहदे विच बहुत वड्डा योगदान आ परदेसी वीरां दा। बिल्कुल। हर घर दे विचों इक पुत नूं कुरबानी देणी पई आ, कोई शौक दे नाल परदेसी नहीं हुंदा। सो तुसीं पंजाब दी जिहड़ी गल कीती आ कि पंजाब गुरां दी धरती आ, पीरां फकीरां दी धरती आ, इत्थे हर थां तुसीं देखो हर पिंड दे विच मेले लगदे ने जी, ठीक है जी, इह बड़ी मुबारक धरती आ। पर ये साड़ी जिहड़े लीडर आ इन्हां ने बेड़ा गर्क किया, एक 10% लॉबी ने 90% सानू लोगों बेवकूफ बनाया और असीं बनते जा रहे हैं। बाकी गल जिहड़ी तुसीं गीतकारी दी कीती सी ना जी जी, भी गीतकारी एक गल तुसीं कीती जट दी जी, खास जट दी, ये हर एक दे मन च सवाल खड़ा हुंदा ना जी जी। आम तौर पर मैं जिवें पहला कहा अलंबा भी एक बन जांदा है जी,
ਜੱਟਾਂ ਦੇ ਮੁੰਡਿਆਂ ਨੇ ਆ ਕੇ ਗਾਇਕੀ ਖਰਾਬ ਕਰਤੀ। ਨਹੀਂ ਜੱਟ ਇਹ ਅਸਲ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਜੱਟ ਦਾ ਮਤਲਬ ਕੀ, ਮਤਲਬ ਕੀ ਹੈ। ਜੱਟ ਦਾ ਮਤਲਬ ਹੈ ਕਿਸਾਨ ਜੀ, ਜਿਹੜਾ ਮਿੱਟੀ ਦੇ ਨਾਲ ਮਿੱਟੀ ਹੁੰਦਾ, ਮਿੱਟੀ ਦੇ ਨਾਲ ਮਿੱਟੀ ਹੋ ਕੇ ਅਨਾਜ ਉਗਾਉਂਦਾ ਜੀ, ਠੀਕ ਹੈ ਜੀ, ਉਸ ਉਹਨੂੰ ਕਹਿੰਦੇ ਆ ਜੱਟ ਜੀ। ਠੀਕ ਹੈ, ਇਹ ਕਿੱਤਿਆਂ ਦੇ ਨਾਲ ਸੀ ਲੋਕ। ਤੁਹਾਨੂੰ ਪਤਾ ਕਿ ਮਿੱਟੀ ਦੇ ਭਾਂਡੇ ਜੇ ਕੋਈ ਬਣਾਉਂਦਾ ਸੀ ਤਾਂ ਉਹਨੂੰ ਘੁਮਿਆਰ ਕਹਿ ਦਿੱਤਾ ਗਿਆ ਜੀ ਜੀ। ਠੀਕ ਹੈ ਜੀ, ਜਿੱਦਾਂ ਦੇ ਕੋਈ ਕੰਮ ਕਰਦਾ ਸੀ ਉਹਨੂੰ ਕਿੱਤੇ ਦੇ ਨਾਲ ਕਹਿੰਦਾ। ਕਿਸਾਨ ਦਾ ਨਾਂ ਹੀ ਜੱਟ ਹੈ, ਤੇ ਕਿਸਾਨ ਕੋਈ ਵੀ ਹੋ ਸਕਦਾ, ਕਿਸਾਨ ਪੰਡਿਤ ਵੀ ਹੋ ਸਕਦਾ, ਤਰਖਾਣ ਵੀ ਹੋ ਸਕਦਾ, ਕੋਈ ਵੀ ਹੋ ਸਕਦਾ, ਜਿਹਨਾਂ ਖੱਤਿਆਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਨਾ ਸਕਾਉਂਦਾ ਜੀ, ਉਹ ਹਰ ਬੰਦਾ ਜਿਹੜਾ ਕਿਸਾਨ ਹੈ ਤਾਂ ਹਰ ਬੰਦਾ ਜੱਟ ਆ। ਠੀਕ ਹੈ ਨਾ, ਮੈਂ ਕਈ ਵਾਰੀ ਇੰਟਰਵਿਊਆਂ ਦੇ ਵਿੱਚ ਆਪਣੀਆਂ 'ਚ ਕਹਿ ਚੁੱਕਾ, ਹੁਣ ਮੇਰੀ ਜ਼ਮੀਨ ਠੇਕੇ ਤੇ ਉੱਤੇ ਲਾਂਬੜੇ ਦੇ ਪੰਡਿਤ ਵਾਹੁੰਦੇ ਨੇ, ਅਸਲ ਜੱਟ ਦਾ ਉਹ ਆ, ਅਸਲ ਅੱਜ ਕੱਲ੍ਹ ਜੱਟ ਉਹ ਆ ਮਹਾਰਾਜ ਜਿਹੜੇ ਖੱਤਿਆਂ ਦੇ ਵਿੱਚ ਕੰਮ ਕਰਦੇ ਨੇ ਮਿੱਟੀ ਦੇ ਨਾਲ ਮਿੱਟੀ। ਕਿਸਾਨ ਦਾ ਨਾਂ ਹੀ ਜੱਟ ਹੈ। ਮੈਂ ਮੰਗੀ ਭਾਅ ਜੀ ਇਹ ਜਾਣਨਾ ਚਾਹੁੰਦਾ ਸੀ ਮਤਲਬ ਤੁਹਾਡੇ ਕੋਲ ਕਿ ਸੰਗੀਤ, ਮੇਰੇ ਖਿਆਲ ਤੁਹਾਡੀ ਕੋਈ ਪਰਿਵਾਰਕ ਪਰੰਪਰਾ ਦੇ ਵਿੱਚ ਨਹੀਂ ਸੀਗਾ ਜਾਂ ਗੀਤਕਾਰੀ ਜਾਂ ਸੰਗੀਤ, ਜਿੰਨਾ ਮੈਂ ਜਾਣਦਾ ਹੈ ਨਾ ਜੀ, ਤੁਹਾਨੂੰ ਇਹ ਸ਼ੌਕ ਜਿਹੜਾ ਸਕੂਲ ਟਾਈਮ ਤੋਂ ਹੋਇਆ ਕਿ ਨਹੀਂ ਜੀ? ਮੇਰੇ ਤਾਇਆ ਜੀ ਨੇਤਰਹੀਨ ਸੀ ਜੀ। ਅੱਛਾ ਜੀ, ਅੱਖਾਂ ਤੋਂ ਬਲਾਈਂਡ ਸੀ, ਉਹਨਾਂ ਦਾ ਨਾਂ ਸੀ ਬੀ ਐਸ ਪ੍ਰੇਮ। ਬੀ ਐਸ ਪ੍ਰੇਮ, ਹਾਂਜੀ, ਔਰ ਉਹ ਬਹੁਤ ਅੱਛੇ ਜਿਹੜੇ ਹਾਰਮੋਨੀਅਮ ਦੇ ਮਾਹਰ ਸੀ, ਲੋਕ ਉਹਨਾਂ ਤੋਂ ਸਿੱਖਣ ਆਇਆ ਕਰਦੇ ਸੀ ਜੀ ਜੀ ਜੀ। ਔਰ ਉਹਨਾਂ ਨੇ ਲਿਖਿਆ ਵੀ, ਨੇਤਰਹੀਣ ਹੁੰਦੇ ਹੋਏ ਉਹਨਾਂ ਨੇ ਲਿਖਿਆ, ਉਹਨਾਂ ਦੀਆਂ ਬੁੱਕਾਂ ਆਈਆਂ। ਠੀਕ ਹੈ ਜੀ, ਅਤੇ ਸਾਡੀ ਜਿਹੜੀ ਜਿਹੜਾ ਪਰਿਵਾਰ ਆ ਜੀ, ਸ਼ੁਰੂ ਤੋਂ ਕ੍ਰਾਂਤੀਕਾਰੀ ਰਹੇ ਹਾਂ ਅਸੀਂ। ਠੀਕ ਹੈ ਜੀ, ਗਦਰੀ ਬਾਬਿਆਂ ਨਾਲ ਵਾਹ ਵਾਸਤਾ ਆਜ਼ਾਦ ਹਿੰਦ ਫੌਜ ਦੇ ਵਿੱਚ, ਠੀਕ ਹੈ ਨਾ, ਸਾਡੀਆਂ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ। ਠੀਕ ਹੈ ਜੀ, ਸੋ ਗੱਲ ਇਹ ਕਿ ਘਰ ਦੇ ਵਿੱਚੋਂ ਵੀ ਸੀ ਲਾਗੇ ਲਾਗੇ ਸਾਡੇ ਘਰ ਸੀ, ਉਹਦੇ ਡੇਡੇ ਡੈਡੀ ਜਿਹੜੇ ਗਾਉਂਦੇ ਸੀ ਹਰਪਾਲ ਸ਼ਰਮਾ ਪੰਡਿਤ ਜੀ, ਉਹ ਡਿਊਟ ਗਾਉਂਦੇ ਹੁੰਦੇ ਸੀਗੇ। ਠੀਕ ਹੈ ਜੀ, ਤੇ ਉਹਨਾਂ ਦੇ ਘਰ ਜਦੋਂ ਜਾਣਾ ਤਾਂ ਹਾਰਮੋਨੀਅਮ ਤਾਂ ਡਫਲੀ ਵਗੈਰਾ ਉਹਨਾਂ ਦੇ ਘਰ ਪਈ ਸੀ, ਉਹ ਨਿੱਕੇ ਨਿੱਕੇ ਹੁੰਦਿਆਂ ਨੇ ਵਜਾਉਣ ਲੱਗ ਪੈਣੀ। ਉਹਤੋਂ ਕੰਮ ਸ਼ੁਰੂ ਹੋ ਗਿਆ, ਫਿਰ ਗੁਰਦੁਆਰੇ ਲੋਕਾਂ ਨੇ ਉਹ ਸੁਣਨਾ ਸ਼ੁਰੂ ਕਰਨਾ, ਜਦੋਂ ਸਾਰੇ ਨਿਆਣਿਆਂ ਨੇ ਗਾਉਣਾ ਉਹਦੇ ਵਿੱਚ ਗਾਉਣਾ, ਫਿਰ ਪ੍ਰਾਇਮਰੀ ਸਕੂਲ ਚੋਂ ਹਾਈ ਹਾਈ ਸਕੂਲ ਚੋਂ ਕਾਲਜ ਤੱਕ, ਉਹ ਕਹਿੰਦੇ ਨਾ ਮਾਂ ਦੀ ਹੱਲਾ ਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ। ਠੀਕ, ਉਹ ਸ਼ਾਬਾਸ਼ ਮਿਲਦੀਆਂ ਗਈਆਂ, ਯਾਰਾਂ ਦੋਸਤਾਂ ਦੇ ਸਹਿਯੋਗ ਮਿਲਦੇ ਰਹੇ, ਅਤੇ ਹੌਲੀ ਹੌਲੀ ਜਿਹੜਾ ਸਫ਼ਰ ਮੰਗੀ ਨੂੰ ਜਾਣੀ ਮੰਗੀ ਮਾਂ ਕਲਾਕਾਰ ਦੇ ਰੂਪ ਦੇ ਵਿੱਚ ਹੌਲੀ ਹੌਲੀ ਜਿਹੜਾ ਉਹ ਮੇਰੇ ਚਾਹੁਣ ਵਾਲਿਆਂ ਨੇ ਜਾਂ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਅਤੇ ਮੇਰੀਆਂ ਮਾਂ ਦੀਆਂ ਦੁਆਵਾਂ ਨੇ। ਜਿਹੜੇ ਦਰਸ਼ਕ ਕਈ ਵਾਰੀ ਬਾਅਦ ਦੇ ਵਿੱਚ ਫੋਨ ਕਰਦੇ ਜਾਂ ਕਮੈਂਟ ਕਰਦੇ ਆ ਜੀ ਮੰਗੀ ਜੀ ਦਾ ਪਿੰਡ ਕਿੱਥੇ, ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਦੋਂ ਆਪਾਂ ਜਲੰਧਰ ਤੋਂ ਨਕੋਦਰ ਨੂੰ ਜਾਵਾਂਗੇ ਲਾਂਬੜਾਂ ਦਾ ਇੱਕ ਅੱਡਾ ਆਉਂਦਾ ਜੀ, ਲਾਂਬੜਾਂ ਦੇ ਨਾਲ ਹੀ ਇਹਨਾਂ ਦਾ ਪਿੰਡ ਆ ਲੋਹਾਰਾਂ, ਉਹ ਭਾਜੀ ਦਾ ਪਿੰਡ ਹੈ ਲੋਹਾਰਾ ਜੀ। ਮੰਗੀ ਜੀ, ਫਿਰ ਐਜ ਏ ਗੀਤਕਾਰ ਤੁਸੀਂ ਪਹਿਲਾਂ ਫੀਲਡ 'ਚ ਆਏ ਕਿ ਐਜ ਏ ਸਿੰਗਰ? ਨਹੀਂ, ਗੀਤਕਾਰ ਵੀ ਐਜ ਏ ਸਿੰਗਰ ਵੀ। ਅੱਛਾ, ਇਕੱਠੇ ਹੀ? ਇਕੱਠੇ ਸੀ ਜੀ, ਕੰਮ ਸਾਰਾ ਨਾਲ ਹੀ ਸੀ। ਤੁਸੀਂ ਯਕੀਨ ਕਰੋ ਕਿ ਮੈਂ 7ਵੀਂ ਕਲਾਸ ਦੇ ਵਿੱਚ ਜਦੋਂ ਮੈਂ ਗੀਤ ਲਿਖਣੇ ਸ਼ੁਰੂ ਕਰਦੇ ਸੀ। ਮੇਰੇ 'ਤੇ ਨਾ ਅਸਰ ਬਹੁਤ ਸੀਗਾ, ਕਿਉਂਕਿ ਸਾਡੇ ਘਰ ਦੇ ਵਿੱਚ ਲਿਟਰੇਚਰ ਬਹੁਤ ਸੀਗਾ ਪਿਆ ਹੁੰਦਾ, ਦਾਦਾ ਨਾ ਕਿਤਾਬਾਂ, ਔਰ ਭਗਤ ਸਿੰਘ ਉਹਨਾਂ ਜਿਹੜਾ ਪੜ੍ਹਨਾ ਦੇ ਲਿਟਰੇਚਰ। ਦੇਖੋ, ਮੈਂ ਕਈ ਵਾਰੀ ਅੱਗੇ ਗੱਲ ਕਹਿੰਦਾ ਹੁੰਦਾ ਕਿ ਜਿਹੜੀ ਯੰਗਸਟਰ ਪੀੜ੍ਹੀ ਉਹਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ, ਉਹਨੂੰ ਪੜ੍ਹਨਾ ਚਾਹੀਦਾ। ਜਿਹੜੇ ਸ਼ਰਾਰਤੀ ਲੋਕ ਸੀਗੇ, ਇਹਨਾਂ ਲੋਕਾਂ ਨੇ ਸਾਡੇ ਜਿਹੜੇ ਸ਼ਹੀਦ ਆ ਉਹਨਾਂ ਦਾ ਅਕਸ ਖਰਾਬ ਕੀਤਾ ਸ਼ੁਰੂ ਤੋਂ, ਕਿਉਂਕਿ ਬੜੇ ਦਿਮਾਗ ਵਾਲੇ ਲੋਕ ਸੀਗੇ। ਇਹਨਾਂ ਨੇ ਸ਼ਹੀਦ ਭਗਤ ਸਿੰਘ ਨੂੰ ਉਹਦਾ ਅਕਸ ਦਿਖਾ ਲਿਆ, ਉਹਦੀ ਤਸਵੀਰ ਜਦੋਂ ਦੇਖ ਲਓ, ਇੱਕ ਹੱਥ ਮੁੱਛ 'ਤੇ ਰੱਖਿਆ ਤਾਂ ਦੂਜਾ ਪੈਸਟਲ ਦੇ ਪਾਇਆ। ਠੀਕ ਹੈ ਜੀ, ਇਹਨਾਂ ਨੇ ਉਹਦਾ ਜਿਹੜਾ ਅਕਸ ਆ ਉਹ ਬਿਲਕੁਲ ਹੀ ਹੋਰ ਹੀ ਉਹਦਾ ਕਿਰਦਾਰ ਦਿਖਾਇਆ ਗਿਆ। ਉਹਦੀ ਵਿਚਾਰਧਾਰਾ ਤਾਂ ਕਿਸੇ ਨੇ ਦੱਸੀ ਨਹੀਂ ਗਈ, ਦੱਸੀ ਨਹੀਂ ਉਹਦੀ ਵਿਚਾਰਧਾਰਾ ਕਦੀ ਕਿਸੇ ਨੇ ਪੜ੍ਹੀ ਆ, ਉਹਦੀ ਵਿਚਾਰਧਾਰਾ ਕਦੀ ਕਿਸੇ ਨੇ ਦੱਸੀ ਆ। ਉਹਦੀ ਵਿਚਾਰਧਾਰਾ ਪੜ੍ਹੋ ਕਿ 23 ਸਾਲ ਦੀ ਉਮਰ ਦੇ ਵਿੱਚ ਉਹ ਕਿੱਡਾ ਬੁੱਧੀਜੀਵੀ ਇਨਸਾਨ ਸੀ, ਉਹਦੀ ਵਿਚਾਰਧਾਰਾ ਔਰ ਲਿਖਦਾ ਕਿੰਨਾ 23 ਸਾਲ ਦੀ ਉਮਰ ਤੱਕ ਵੀ ਲਿਖਦਾ ਕਿੰਨਾ ਵਧੀਆ, ਕੈਸਾ ਇੰਟੈਲੀਜੈਂਟ ਬੰਦਾ ਸੀ। ਠੀਕ ਹੈ, ਵਿਚਾਰਧਾਰਾ ਤਾਂ ਦੱਸੀ ਨਹੀਂ। ਠੀਕ ਹੈ ਨਾ, ਇਹ ਸਾਡੀ ਵੱਡ ਕਿਸਮ ਦੀ ਆ, ਇਹ ਬੜੀ ਤਗੜੀ ਤਰਾਸਦੀ ਆ ਕਿ ਜਿਹੜੇ ਸਾਡੇ ਰਹਿਨੁਮਾ ਬਣ ਬਣ ਕੇ ਆਏ, ਗੌਰਮੈਂਟਾਂ ਆਈਆਂ, ਠੀਕ ਹੈ ਜੀ, ਇਹਨਾਂ ਨੇ ਨਾ ਸਾਨੂੰ ਸਾਡੇ ਸ਼ਹੀਦਾਂ ਬਾਰੇ ਕਿਸੇ ਬਾਰੇ ਦੱਸਿਆ ਨਾ। ਅੱਛਾ, ਜਿਹੜੇ ਆ ਦੂਜੇ ਆਏ ਆ ਆਪਣੇ ਜਿਹਨਾਂ ਦੇ 8 ਧਰਮ ਦੀਆਂ ਵਾਕਡੂਰਾਂ ਆਈਆਂ, ਇਹਨਾਂ ਨੇ ਸਾਨੂੰ ਇਤਿਹਾਸ ਬਾਰੇ ਨਹੀਂ ਦੱਸਿਆ ਕੁਛ। ਮੈਂ ਬਹੁਤ ਵਾਰੀ ਇਹ ਗੱਲਾਂ ਕਰ ਚੁੱਕਾ ਹਾਂ ਕਿ ਮੈਂ ਕਿਸੇ ਵੇਲੇ ਫਿਰ ਇੱਕ ਇੰਟਰਵਿਊ ਇਸ ਵਿਸ਼ੇ 'ਤੇ ਕਰਾਂਗੇ। ਠੀਕ ਹੈ ਜੀ, ਇਹਨਾਂ ਨੂੰ ਆਪਣੇ ਆਪ ਨੂੰ ਇਤਿਹਾਸ ਨਹੀਂ ਪਤਾ, ਮੇਰੇ ਬੱਚਿਆਂ ਨੂੰ
ਮੇਰਾ ਇੱਕ ਬੇਟਾ 7 ਸਾਲ ਦਾ ਆ ਤੇ 13 ਸਾਲ ਦਾ ਠੀਕ ਹੈ ਮੇਰੇ ਜਿਹੜਾ 7 ਸਾਲ ਦਾ ਉਹ ਤੋਂ ਸ਼ੁਰੂ ਹੋ ਜਾਓ ਮੇਰੇ ਬੱਚਿਆਂ ਨੂੰ ਪੁੱਛ ਲਓ ਪੰਜਾਂ ਪਿਆਰਿਆਂ ਦੇ ਨਾਂ ਪੁੱਛ ਲਓ ਸਾਹਿਬਜ਼ਾਦਿਆਂ ਦੇ ਗੁਰੂਆਂ ਦੇ ਤਖਤਾਂ ਦੇ ਨਾਂ ਪੁੱਛ ਲਓ ਬੰਦਾ ਬਹਾਦਰ ਦੀ ਹਿਸਟਰੀ ਪੁੱਛ ਲਓ ਠੀਕ ਹੈ ਜੀ ਬਾਬਾ ਦੀਪ ਸਿੰਘ ਹੁਣਾਂ ਬਾਰੇ ਪੁੱਛ ਲਓ ਇਹ ਤੁਹਾਨੂੰ ਆਪ ਦੱਸਣਾ ਪੈਣਾ ਤੁਹਾਨੂੰ ਆਪਣੇ ਘਰਾਂ ਦੇ ਵਿੱਚੋਂ ਇਹਨਾਂ ਨੇ ਨਹੀਂ ਦੱਸਣਾ ਇਹਨਾਂ ਨੇ ਤੁਹਾਡਾ ਇਤਿਹਾਸ ਖਤਮ ਕਰਨ ਦੀਆਂ ਸੌਂ ਕਰਦੀਆਂ ਵੀ ਪੰਜਾਬੀ ਨੂੰ ਖਤਮ ਕਰ ਦਈਏ ਪੰਜਾਬੀਅਤ ਨੂੰ ਖਤਮ ਕਰ ਦਈਏ ਠੀਕ ਹੈ ਤੁਹਾਡਾ ਇਤਿਹਾਸ ਦੱਸਣਾ ਜੀ ਤੁਹਾਡਾ ਆਪਣਾ ਫਰਜ਼ ਬਣਦਾ ਮਾਂ ਪਿਓ ਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਆਪ ਜਾਣੂ ਕਰਵਾਓ ਬਿਲਕੁਲ ਸਹੀ ਗੱਲ ਹੈ ਬਿਲਕੁਲ ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਪੰਜਾਬ ਦੇ ਪ੍ਰਸਿੱਧ ਗਾਇਕ ਮੰਗੀ ਮਾਲ ਜੀ ਮਿਲਦੇ ਆ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ ਤੇ ਮੇਰੇ ਨਾਲ ਨੇ ਪੰਜਾਬ ਦੇ ਪ੍ਰਸਿੱਧ ਗਾਇਕ ਤੇ ਗੀਤਕਾਰ ਮੰਗੀ ਮਾਲ ਜੀ ਮਾਲ ਸਾਹਿਬ ਇਹ ਜਿਹੜੀਆਂ ਤੁਹਾਡੀ ਹੁਣੇ ਤੁਸੀਂ ਭਗਤ ਸਿੰਘ ਹੋਣਾਂ ਦੀ ਗੱਲ ਕੀਤੀ ਭਗਤ ਸਿੰਘ ਦੀ ਤਸਵੀਰ ਦੀ ਗੱਲ ਕੀਤੀ ਕਿ ਇੱਕ ਹੱਥ ਪਿਸਤਲ ਦਿਖਾਇਆ ਜੀ ਇੰਨੀਆਂ ਜਿਹੜੀਆਂ ਡੂੰਘਾਈ ਵਾਲੀਆਂ ਗੱਲਾਂ ਜਾਂ ਇਹ ਕਹਿ ਲਓ ਤਸਵੀਰ ਦੇ ਦੂਸਰੇ ਪਾਸੇ ਨੂੰ ਪੇਸ਼ ਕਰਨ ਵਾਲੀਆਂ ਗੱਲਾਂ ਆਪਾਂ ਕਹਿ ਸਕਦੇ ਹਾਂ ਜੀ ਭਗਤ ਸਿੰਘ ਨੂੰ ਇਹ ਤਾਂ ਸਾਰਿਆਂ ਨੇ ਦਿਖਾਇਆ ਕਿ ਉਹ ਬੰਦੇ ਮਾਰਦਾ ਸੀਗਾ ਹਨਾ ਉਹਨੇ ਅੰਗਰੇਜ਼ ਕਤਲ ਕਰਤਾ ਜੀ ਜਾਂ ਇੱਕ ਪਿੱਛੇ ਜਿਹਾ ਗਾਣਾ ਵੀ ਆਇਆ ਸੀਗਾ ਮੈਨੂੰ ਯਾਦ ਨਹੀਂ ਜੀ ਸ਼ਾਇਦ ਤੁਹਾਡਾ ਜਾਂ ਹੋਰ ਕਿਸੇ ਦਾ ਸੀਗਾ ਕਿ ਭਗਤ ਸਿੰਘ ਪੜ੍ਹਦਾ ਵੀ ਸੀ ਇਹ ਕਿਸੇ ਨੇ ਉਜਾਗਰ ਨਹੀਂ ਕੀਤਾ ਮੈਂ ਤੁਹਾਨੂੰ ਦੱਸਦਾ ਜੀ ਹੈਪੀ ਸਾਹਿਬ ਜੀ ਪਿਛਲੇ ਦੌਰ ਦੇ ਵਿੱਚ ਮੈਨੂੰ ਫੋਨ ਆਇਆ ਕਿ ਭਾਜੀ ਅਸੀਂ ਲੋਹੜੀ ਦੇ ਉੱਤੇ ਗੀਤ ਕਰਨਾ ਆ ਅੱਛਾ ਤੇ ਤੁਸੀਂ ਗੀਤ ਕਰ ਲਓਗੇ ਮੈਂ ਕਿਹਾ ਵੀ ਮੈਂ ਨੱਚਣ ਟੱਪਣ ਵਾਲਾ ਗੀਤ ਨਹੀਂ ਕੋਈ ਕਰ ਸਕਦਾ ਅੱਛਾ ਕਿਉਂਕਿ ਮੇਰੇ ਕੋਲ 5 ਵੀਡੀਓ ਮੇਰੇ ਬਣਾਏ ਪਏ ਆ ਜਿਹਦੇ ਵਿੱਚ ਗੁਰਲੇਜ ਅਖਤਰ ਨਾਲ ਮੇਰੇ ਦੋ ਡਿਊਟ ਗੀਤ ਆ ਇਹਨਾਂ ਦੇ ਵੀਡੀਓ ਬਣੇ ਪਏ ਨੇ ਔਰ ਮੈਂ ਇੱਕੋ ਗੱਲ ਕਹੀ ਕਿ ਮੈਂ ਗੀਤ ਕੋਈ ਵੀ ਰਿਲੀਜ਼ ਨਹੀਂ ਕਰਨਾ ਠੀਕ ਹੈ ਜੀ ਕਿਉਂਕਿ ਸਾਡੀਆਂ ਉੱਥੋਂ ਤਾਂ ਬੰਦਿਆਂ ਦੀਆਂ ਲਾਸ਼ਾਂ ਨਿਕਲ ਰਹੀਆਂ ਰੋਜ਼ ਲੋਕ ਸ਼ਹੀਦ ਹੋ ਰਹੇ ਆ ਮੈਂ ਇੱਥੇ ਨੱਚਣ ਟੱਪਣ ਵਾਲੇ ਗਾਣੇ ਕਰਾਂ ਇਹ ਗੱਲ ਜੱਚਦੀ ਹੈ ਰਾਜ ਦੇ ਵਿੱਚ ਜਦੋਂ ਪੰਜਾਬ ਦਾ ਰਾਜ ਸੀ ਸਿੱਖ ਸੀਗੇ 6.5% ਹਿੰਦੂ ਕਮਿਊਨਿਟੀ ਸੀ 42% ਬਾਕੀ ਮੁਸਲਮਾਨ ਸੀ ਠੀਕ ਹੈ ਜੀ ਪੰਜਾਬ ਸਾਰਿਆਂ ਦਾ ਸਾਂਝੀ ਵਾਰਤਾ ਨਾ ਸਾਰਿਆਂ ਦਾ ਸਾਂਝਾ ਹੈ ਇਸ ਲਈ ਪੰਜਾਬ ਨਾਲ ਖੜੇ ਹੋਣ ਦੀ ਲੋੜ ਆ ਔਰ ਪੰਜਾਬੀ ਅਣਖੜੇ ਲੋਕ ਨੇ ਮਾਰਸ਼ਲ ਕੌਮ ਆ ਜਦੋਂ ਵੀ ਕਦੀ ਹਿੰਦੁਸਤਾਨ ਤੇ ਇੰਡੀਆ ਤੇ ਭਾਰਤ ਤੇ ਜਦੋਂ ਵੀ ਕਦੀ ਧੱਕਾ ਹੋਇਆ ਜੇ ਉਹ ਮੁਗਲਾਂ ਨੇ ਕੀਤਾ ਤਾਂ ਵੀ ਪੰਜਾਬੀ ਖੜੇ ਜੇ ਉਹ ਗੋਰਿਆਂ ਨੇ ਕੀਤਾ ਤਾਂ ਵੀ ਪੰਜਾਬੀ ਖੜੇ ਜਿਹੜੇ ਹੁਣ ਆ ਸਾਡੇ ਵਾਲੇ ਕਾਲੇ ਅੰਗਰੇਜ਼ ਆ ਇਹ ਧੱਕਾ ਕਰ ਰਹੇ ਤਾਂ ਵੀ ਪੰਜਾਬੀ ਖੜੇ ਆ ਪੰਜਾਬੀ ਖੜੇ ਆ ਤੁਹਾਡੀ ਗੱਲ ਤੁਹਾਡੀ ਇਸ ਗੱਲ ਤੋਂ ਮੈਨੂੰ ਲੱਗਦਾ ਤੁਹਾਡਾ ਇਸ਼ਾਰਾ ਕਿਸਾਨ ਅੰਦੋਲਨ ਵੱਲ ਹੈ ਮੈਂ ਸੌਰੀ ਗੱਲ ਵਿੱਚ ਰਹਿ ਗਈ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਜੇ ਗੀਤ ਕਰਨਾ ਆ ਨੱਚਣ ਟੱਪਣ ਵਾਲਾ ਨਹੀਂ ਮੈਂ ਕੋਈ ਗੱਲ ਭਗਤ ਸਿੰਘ ਦੀ ਕਰੂੰਗਾ ਜੇ ਲੋਹੜੀ ਤੇ ਕਰਨੀ ਤੇ ਕਰ ਲਓ ਕਹਿੰਦੇ ਠੀਕ ਹੈ ਭਾਜੀ ਇਹੀ ਕਰ ਦਿਓ ਹੁਣ ਮੈਂ ਤੁਹਾਨੂੰ ਉਹ ਗੀਤ ਸੁਣਾ ਦਿੰਦਾ ਜੀ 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 ਬਿਲਕੁਲ ਬਿਲਕੁਲ ਤੇ ਆਪਾਂ ਭਗਤ ਸਿੰਘ ਬਾਰੇ ਗੀਤ ਤੁਹਾਡਾ ਰਿਲੀਜ਼ ਹੋ ਗਿਆ ਜੀ ਹਾਂਜੀ ਹਾਂਜੀ ਠੀਕ ਹੈ ਜੀ ਦੇਸ਼ ਮੇਰੇ ਨੂੰ ਲੁੱਟ ਕੇ ਖਾ ਗਈਆਂ ਨੇ ਸਰਕਾਰਾਂ ਚੰਦ ਕਰਾਣੇ ਦੇ ਚਲਾਉਂਦੇ ਮਾਰਨ ਗੁੱਜੀਆਂ ਮਾਰਾਂ ਤੇ ਤੋਂ ਪਿੱਛੋਂ ਆਪਣਿਆਂ ਨੇ ਤੇਤੋਂ ਪਿੱਛੋਂ ਆਪਣਿਆਂ ਨੇ ਰੱਜ ਕੇ ਕਰੀ ਬਰਬਾਦੀ ਸੁਣ ਭਗਤ ਸਿਆ ਸਰਦਾਰਾਂ ਸਾਨੂੰ ਨੀ ਮਿਲੀ ਆਜ਼ਾਦੀ ਸੁਣ ਭਗਤ ਸਿਆ ਸਰਦਾਰਾਂ ਸਾਨੂੰ ਨੀ ਮਿਲੀ ਆਜ਼ਾਦੀ ਤੇਤੋਂ ਪਿੱਛੋਂ ਵੰਡੇ ਪੈ ਗਏ ਆਪੋ ਆਪਣਾ ਹਿੱਸਾ ਲੈ ਗਏ ਕੁਰਬਾਨੀ ਦੇਣੇ ਵਾਲੇ ਪੰਜਾਬ ਨੂੰ ਰੱਖਦੇ ਸਦਾ ਹੀ ਫਾਡੀ ਸੁਣ ਭਗਤ ਸਿਆ ਸਰਦਾਰਾ ਸਾਨੂੰ ਨੀ ਮਿਲੀ ਆਜ਼ਾਦੀ ਬੇਰੁਜ਼ਗਾਰੀ ਖਾ ਗਈ ਜਵਾਨੀ ਸੜਕਾਂ ਤੇ ਰੁਲ ਗਈ ਕਿਸਾਨੀ ਜੇ ਆਪਣਾ ਹੱਕ ਮੰਗਦੇ ਆ ਸਾਨੂੰ ਕਹਿੰਦੇ ਨੇ ਅੱਤਵਾਦੀ ਸੁਣ ਭਗਤ ਸਿਆ ਸਰਦਾਰਾ ਸਾਨੂੰ ਨੀ ਮਿਲੀ ਆਜ਼ਾਦੀ ਕਿ ਲਾਹੌਰ ਬਾਬੇ ਦਾ ਖੂਹ ਹੁੰਦਾ ਸੀ ਨਨਕਾਣੇ ਵੱਲ ਨੂੰ ਮੂੰਹ ਹੁੰਦਾ ਸੀ ਲਾਹੌਰ ਬਾਬੇ ਦਾ ਖੂਹ ਹੁੰਦਾ ਸੀ ਨਨਕਾਣੇ ਵੱਲ ਨੂੰ ਮੂੰਹ ਹੁੰਦਾ ਸੀ ਉਹ ਵਕਤ ਪੁਰਾਣਾ ਚੇਤੇ ਕਰਕੇ ਰੋ ਪੈਂਦੀ ਏ ਦਾਦੀ ਸੁਣ ਭਗਤ ਸਿਆ ਸਰਦਾਰਾ ਸਾਨੂੰ ਨੀ ਮਿਲੀ ਆਜ਼ਾਦੀ ਦੇਖੋ ਮੰਗੀ ਸਾਹਿਬ ਇੰਨੀਆਂ ਡੂੰਘੀਆਂ ਔਰ ਇੰਨੀਆਂ ਭਾਵਪੂਰਕ ਗੱਲਾਂ ਜਿਹੜੀਆਂ ਨੇ ਤੁਸੀਂ ਹੀ ਲਿਖ ਸਕਦੇ ਹੋ ਅੱਜ ਦੇ ਗੀਤਕਾਰ ਤੇ ਜਿਵੇਂ ਤੁਸੀਂ ਪਹਿਲਾਂ ਗੱਲ ਕੀਤਾ ਕਿ ਹਰ ਪੰਜਾਬੀ ਕਲਾਕਾਰ ਆ ਲੇਕਿਨ ਕਲਾ ਜਿਹੜੀ ਆ ਨਾ ਉਹ ਪਰਮਾਤਮਾ ਕਿਸੇ ਕਿਸੇ ਨੂੰ ਬਖਸ਼ਦਾ ਇੰਨੇ ਡੂੰਘੇ ਡੂੰਘੇ ਗੀਤ ਜੇ ਹੁਣ ਅਸੀਂ ਤੁਹਾਡੇ ਗੀਤਾਂ ਦੀ ਚਰਚਾ ਕਰੀਏ ਤੁਹਾਡਾ ਗੀਤ ਇੱਕ ਤੁਹਾਡਾ ਸੈਡ ਗਾਣਾ ਸੁਣੀਪ ਜੀ ਨੇ ਗਾਇਆ ਸੀਗਾ ਬੜਾ ਕਿਹੜਾ ਦੁੱਖ ਦੇਣਾ ਤੁਹਾਡੇ ਜਦੋਂ ਆਪਾਂ ਬੈਠੇ ਹਾਂ ਅੱਜ ਵੀ ਤੁਹਾਡੇ ਨਾਲ ਕਾਫੀ ਟਾਈਮ ਬਿਤਾਉਣ ਬਾਅਦ
ਮਿਲਿਆ ਜਾਂ ਤੁਹਾਡੇ ਨਾਲ ਜਿੰਨੇ ਵੀ ਸੱਜਣ ਮਿਲਦੇ ਨੇ ਸਾਰੇ ਜਾਣਦੇ ਨੇ ਕਿ ਇੱਕ ਬੜਾ ਹਸਮੁੱਖ ਮੰਗੀਵਾਰ ਬੜਾ ਹਸਮੁੱਖ ਟਾਈਪ ਦਾ ਔਰ ਬੜਾ ਖੁਸ਼ ਰਹਿਣ ਵਾਲਾ ਬੰਦਾ ਇੰਨੀਆਂ ਸੰਜੀਦਗੀ ਵਾਲੇ ਗੀਤ ਇਹ ਮਤਲਬ ਕਈ ਗੀਤ ਕਹਿੰਦੇ ਗੀਤਕਾਰ ਕਹਿੰਦੇ ਨੇ ਕਿ ਜੀ ਸਾਨੂੰ ਰਾਤ ਸੁੱਤਿਆਂ ਨੂੰ ਗੀਤ ਉੱਠਦੇ ਆ ਜਾਂ ਅਸੀਂ ਰਾਤ ਉੱਠ ਕੇ ਲਿਖਦੇ ਹਾਂ ਮਤਲਬ ਤੁਹਾਡਾ ਥੀਮ ਕੀ ਹੈ ਗੀਤ ਲਿਖਣ ਦਾ ਤੁਹਾਨੂੰ ਕਿਵੇਂ ਉੱਠਦੇ ਵੀ ਅੱਜ ਇਹ ਸੈਡ ਗਾਣਾ ਆ ਗਿਆ ਕਿ ਜਾਂ ਸੋਚ ਕੇ ਲਿਖਦੇ ਹੋ ਕਿ ਮੈਂ ਅੱਜ ਸੈਡ ਹੀ ਲਿਖਣਾ ਇਹ ਗੁਰੂ ਮਹਾਰਾਜ ਦੀ ਕੋਈ ਬਖਸ਼ਿਸ਼ ਹੈ ਜੀ ਜਦੋਂ ਉਹਦੀ ਬਖਸ਼ਿਸ਼ ਹੁੰਦੀ ਆ ਕਈ ਵਾਰੀ 2 ਮਹੀਨੇ ਬਾਅਦ ਕਿਤੇ 3 ਮਹੀਨਿਆਂ ਬਾਅਦ ਗੀਤ ਲਿਖ ਹੁੰਦਾ ਜੀ ਕਈ ਵਾਰੀ ਲਿਖੇ ਨਹੀਂ ਹੁੰਦਾ ਅੱਛਾ ਮੈਂ ਸੋਚ ਕੇ ਕਦੀ ਗੀਤ ਲਿਖਣ ਨਹੀਂ ਬੈਠਾ ਵੀ ਯਾਰ ਹੈਪੀ ਸਾਹਿਬ ਕੱਲ ਨੂੰ ਮੇਰੇ ਵੱਲ ਨੂੰ ਨਾ ਆਇਓ ਮੈਂ ਨਹੀਂ ਇੰਟਰਵਿਊ ਕਰਨੀ ਕੱਲ ਨੂੰ ਮੈਂ ਬੈਠ ਕੇ ਗੀਤ ਲਿਖਣੇ ਫਿਰ 25-30 ਗੀਤ ਲਿਖ ਦਿੰਦਾ ਤੁੱਕ ਬੰਦੀਆਂ ਮੇਰੇ ਤੋਂ ਕਦੀ ਨਹੀਂ ਹੋਈਆਂ ਝਾਂਜਰਾਂ ਤੇ ਚੂੜੀਆਂ ਤੇ ਕੋਕਿਆਂ ਤੇ ਸੁਰਮਿਆਂ ਤੇ ਪਰਾਂਦਿਆਂ ਤੇ ਮੇਰੇ ਕੋਲ ਇੱਕ ਵੀ ਗੀਤ ਨਹੀਂ ਲਿਖ ਹੋਇਆ ਮੈਂ 60 ਦੇ ਲਾਗੇ ਹੋ ਕੇ ਥੋੜਾ ਜਿਹਾ ਲਿਖਦਾ ਠੀਕ ਹੈ ਇਹ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ ਫਿਰ ਪਤਾ ਨਹੀਂ ਖਰਾ ਗੱਡੀ ਦੇ ਵਿੱਚ ਜਾਂਦੇ ਜਾਂਦੇ ਗੀਤ ਬਣ ਜਾਣਾ ਗੀਤ ਲਿਖ ਦੇਣਾ ਨਹੀਂ ਇੱਕ ਗੱਲ ਮੈਂ ਪਰਸਨਲੀ ਪੁੱਛਣਾ ਚਾਹੂੰਗਾ ਪਤਾ ਨਹੀਂ ਤੁਸੀਂ ਜੇ ਦੱਸਣਾ ਚਾਹੋ ਨਹੀਂ ਨਹੀਂ ਇਹ ਜਿਵੇਂ ਤੁਹਾਡਾ ਇਹੀ ਗੀਤ ਸੀਗਾ ਸਲੀਮ ਵਾਲਾ ਜੀ ਹੈਨਾ ਜੀ ਇਹ ਗੀਤ ਤੁਸੀਂ ਲਿਖ ਲਿਆ ਬਾਅਦ ਚ ਸਲੀਮ ਤੁਸੀਂ ਤੁਹਾਡੇ ਦਿਮਾਗ ਚ ਆਇਆ ਕਿ ਸਲੀਮ ਨੂੰ ਗਾਉਣਾ ਚਾਹੀਦਾ ਕਿ ਜਾਂ ਵੈਸੇ ਹੀ ਬੈਠੇ ਆ ਕਿਤੇ ਤੁਸੀਂ ਸਲੀਮ ਜੀ ਨੂੰ ਦਿੱਤਾ ਗਿਆ ਤੁਸੀਂ ਗਾਓ ਮੈਂ ਰਾਮਾ ਮੱਡੀ ਤੋਂ ਨਿਕਲਿਆ ਸੀਗਾ ਜੀ ਅੱਛਾ ਪ੍ਰੈਟੀ ਮੇਰਾ ਛੋਟਾ ਵੀਰ ਵੀ ਸੀਗਾ ਮੇਰਾ ਕੰਮ ਵੀ ਉਹ ਦੇਖਦਾ ਸੀ ਅੱਛਾ ਉਹਦੇ ਘਰੋਂ ਨਿਕਲਿਆ ਰਾਮਾ ਮੱਡੀ ਤੋਂ ਆਉਂਦੇ ਆਉਂਦੇ ਗੀਤ ਲਿਖਿਆ ਗਿਆ ਅੱਛਾ ਘਰ ਤੱਕ ਲਿਖਿਆ ਗਿਆ ਸਲੀਮ ਦੇ ਘਰ ਚਲ ਗਏ ਉੱਥੇ ਜਾ ਕੇ ਬੈਠੇ ਆ ਤਰਜ ਵੀ ਬਣ ਗਈ ਸੀ ਜਾ ਕੇ ਉਹਨੂੰ ਕਿਹਾ ਵੀ ਆ ਗੀਤ ਕਰ ਲਾਗੇ ਗੁਰੂ ਜੀ ਬੈਠੇ ਸੀ ਪੂਰਨ ਸ਼ਾਹ ਕੁੱਟੀ ਸਾਹਿਬ ਉਹ ਕਹਿੰਦੇ ਸ਼ੀਮੇ ਨੂੰ ਦੇ ਦੇ ਮੈਂ ਕਿਹਾ ਲਓ ਜੀ ਏਦਾਂ ਹੀ ਜੈਜੀ ਨਾਲ ਹੁੰਦਾ ਮੈਂ ਕਦੀ ਕਿਸੇ ਤੋਂ ਕਾਪੀਆਂ ਲੈ ਕੇ ਗੀਤ ਲੈ ਕੇ ਨਹੀਂ ਗਿਆ ਨਾ ਮੇਰਾ ਸੁਭਾਅ ਆ ਤੇ ਨਾ ਹੀ ਮੈਂ ਕਦੀ ਕਿਸੇ ਤੋਂ ਪੈਸਾ ਲਿਆ ਬਖਸ਼ਿਸ਼ ਦੇ ਨਾਲ ਪਰ ਅੰਦਰ ਤੋਂ ਮੈਂ ਬੜਾ ਉਦਾਸ ਆ ਮੇਰੇ ਨਾਲ ਬੜੇ ਦੁਖਾਂਤ ਹੋਏ ਆ ਠੀਕ ਹੈ ਤੁਹਾਡੇ ਨਾਲ ਪੱਪੂ ਸਾਹਿਬ ਆਏ ਨੇ ਮਨਜੀਤ ਪੱਪੂ ਜੀ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਨੇ ਉਹਨਾਂ ਨੂੰ ਪਤਾ ਕਿ ਮੇਰੇ ਨਾਲ ਬੜੀਆਂ ਟ੍ਰੈਜਡੀਆਂ ਹੋਈਆਂ ਜ਼ਿੰਦਗੀ ਧੋਰ ਅੰਦਰ ਤੋਂ ਬੜੀ ਉਦਾਸੀ ਆ ਪਰ ਉਹ ਸਾਡੇ ਗੁਰੂ ਸਾਹਿਬ ਦਾ ਸੰਕਲਪ ਹੈ ਨਾ ਚੜ੍ਹਦੀ ਕਲਾ ਵਿੱਚ ਰਹਿਣਾ ਚੜ੍ਹਦੀ ਕਲਾ ਚ ਰਹਿਣਾ ਬਸ ਉਹ ਚੜ੍ਹਦੀ ਕਲਾ ਦਾ ਸੰਕਲਪ ਜਿਹੜਾ ਉਹ ਹੈਗਾ ਪ੍ਰਗਟ ਲੈ ਕੇ ਚੱਲਣਾ ਦੂਸਰੀ ਗੱਲ ਆ ਆਪਣੇ ਜਿਹੜਾ ਲਿਖਾਰੀ ਆ ਉਹਨੂੰ ਇੰਨੀ ਅਕਲ ਹੋਣੀ ਚਾਹੀਦੀ ਹੈ ਗੀਤ ਦੇਣਾ ਕਿਹਨੂੰ ਜੇ ਮੈਂ ਦੁੱਖ ਦੇਣੀ ਹੈ ਨੀ ਕਿਹੜਾ ਦੁੱਖ ਦੇਣਾ ਹੀ ਹੈ ਜੈਜੀ ਨੂੰ ਦੇ ਦਿੰਦਾ ਜੈਜੀ ਕੋਲ ਕਦੀ ਵੀ ਨਹੀਂ ਆਉਣਾ ਠੀਕ ਹੈ ਜੀ ਤੇ ਜੇ ਮੈਂ ਜੱਟ ਮੌਜਾ ਕਰਦਾ ਸਲੀਮ ਨੂੰ ਦੇ ਦਿੰਦਾ ਸਲੀਮ ਤੋਂ ਨਿਭਾ ਲਈ ਸੀ ਹੁਣ ਬਿਲਕੁਲ ਸਹੀ ਗੱਲ ਹੈ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਸ ਗੀਤ ਨੂੰ ਕਿਹੜਾ ਇਨਸਾਫ ਕਰ ਸਕਦਾ ਕੌਣ ਨਿਭਾ ਸਕਦਾ ਅੱਛਾ ਜੀ ਇਹ ਜੇ ਤੁਹਾਡੇ ਦੋਨਾਂ ਗਾਣਿਆਂ ਦਾ ਕੰਪੈਰੀਜ਼ਨ ਕਰੀਏ ਇੱਕ ਬੰਨੇ ਜੱਟ ਮੌਜਾ ਕਰਦਾ ਇੱਕ ਬੰਨੇ ਦੁੱਖ ਦੇਣੀ ਹੈ ਨਹੀਂ ਕਿਹੜੇ ਦੁੱਖ ਦੇਣਾ ਹੀ ਹੈ ਜੀ ਦੋਵੇਂ ਇੱਕ ਦੂਜੇ ਦੇ ਅਪੋਜ਼ਿਟ ਗੀਤ ਆ ਜੀ ਆਮ ਤੌਰ ਤੇ ਜਿਹੜੇ ਗੀਤਕਾਰ ਆ ਉਹ ਇੱਕ ਹੀ ਸਟਾਈਲ ਦੇ ਗੀਤ ਲਿਖਦੇ ਆ ਤੁਸੀਂ ਹਰ ਸਬਜੈਕਟ ਦਾ ਗੀਤ ਲਿਖਦੇ ਇਹ ਜਿਹੜਾ ਜੱਜੀ ਬੀ ਵਾਲਾ ਗੀਤ ਆ ਜੱਟ ਮੌਜਾਂ ਕਰਦਾ ਹੈ ਜੱਟ ਨੇ ਤੁਹਾਡਾ ਮੇਰੇ ਖਿਆਲ ਸੁਪਰ ਹਿੱਟ ਸੁਪਰ ਤੋਂ ਵੀ ਮਹਾਂ ਸੁਪਰ ਹਿੱਟ ਤੁਹਾਡਾ ਗੀਤ ਆ ਹਰ ਸ਼ਾਦੀ 'ਚ ਹਰ ਫੰਕਸ਼ਨ ਦੇ ਵਿੱਚ ਉਹ ਗੀਤ ਵੱਜਦਾ ਜੀ ਇਹ ਗਾਣੇ ਦਾ ਇਹ ਗਾਣਾ ਕਿਵੇਂ ਲਿਖਿਆ ਇਹ ਵੀ 5-7 ਮਿੰਟ 'ਚ ਨਹੀਂ ਇਹ ਗਾਣਾ ਲਿਖ ਲਿਆ ਅੱਛਾ ਗਾਣੇ 'ਚ ਜਦੋਂ ਲਿਖਿਆ ਨਾ ਸਾਰੀ ਦੁਨੀਆਂ ਤੇ ਚੱਲੇ ਮੇਰਾ ਨਾਂ ਨਹੀਂ ਗੱਲਾਂ ਹੁੰਦੀਆਂ ਨੇ ਬਿੱਲੋ ਥਾਂ ਥਾਂ ਤੈਨੂੰ ਸੋਨੇ 'ਚ ਮੜਾ ਦਿਆਂ ਸਾਰੀ ਤੇਰੀ ਗਾਉਣ ਵਾਲਾ ਸਟਾਈਲ ਵੀ ਤੇਰਾ ਤਰਜ ਵੀ ਮੇਰੀ ਇੱਕ ਗੱਲ ਮੈਂ ਪੱਕੀ ਰੱਖੀ ਹੈ ਕਿ ਕਿਸੇ ਵੀ ਕਲਾਕਾਰ ਨੇ ਜੇ ਗੀਤ ਗਾਇਆ ਤਾਂ ਤਰਜ ਮੇਰੀ ਜੇ ਤਰਜ ਮੈਨੂੰ ਪਤਾ ਨਾ ਮੇਰਾ ਪੁੱਤ ਆ ਮੈਨੂੰ ਪਤਾ ਉਹਦਾ ਸੁਭਾਅ ਕੀ ਆ ਹਾਂ ਉਹਦੇ ਵਿੱਚ ਆਪਣੇ ਤਰੀਕੇ ਦੇ ਨਾਲ ਉਹਨੂੰ ਖੂਬਸੂਰਤੀ ਦੇ ਦੋ ਜਿੱਦਾਂ ਸਲੀਮ ਨੇ ਮੁਰਕੀਆਂ ਮਾਰੀਆਂ ਜਾਂ ਅਰਾਦੇ ਦਾ ਉਹ ਅਲੱਗ ਗੱਲ ਆ ਹੁਣ ਪੰਮੀ ਬਾਈ ਉਹਨਾਂ ਦਾ ਸੀਗਾ ਜੱਟ ਪੰਜਾਬੀ ਦੋਸਤ ਸਾਨੂੰ ਮਾਣ ਪੰਜਾਬੀ ਹੋਣ ਦਾ ਠੀਕ ਹੈ ਉਹ ਤੇ ਕੋਸ਼ਿਸ਼ ਇਹ ਰਹੀ ਆ ਕਿ ਜਿਹੜੇ ਬੰਦਿਆਂ ਨੇ ਮੇਰੀ ਤਰਜ ਗਾਈ ਆ ਉਹ ਕਲਿੱਕ ਵੀ ਗਏ ਆ ਠੀਕ ਹੈ ਨਾ ਤੇ ਜਿਹੜੇ ਇਹਨਾਂ ਨੇ ਆਪਣੀ ਮੇਰੀ ਤਰਜ ਨਹੀਂ ਗਾਈ ਉਹ ਆਪ ਗੁਲਾਮ ਅਲੀ ਬਣੇ ਆ ਉਹ ਗੀਤ ਜਾਂਦਾ ਵੀ ਨਹੀਂ ਜੱਟ ਮੌਜਾਂ ਕਰਦਾ ਇਹ ਵੀ ਬੜਾ ਬਹੁਤ ਜ਼ਿਆਦਾ ਤੁਹਾਡਾ ਸੁਪਰ ਹਿੱਟ ਗੀਤ ਹੈ ਨਾ ਜੀ ਫਿਰ ਇੱਕ ਦੌਰ ਜਿਹੜਾ ਵਿੱਚ ਆਇਆ ਸੀਗਾ ਡਿਊਟ ਦਾ ਜੀ ਹਰ ਸਿੰਗਰ ਨੇ ਡਿਊਟ ਗਾਉਣਾ ਜ਼ਰੂਰੀ ਸਮਝਿਆ ਇੱਕ ਦੌਰ ਹੈ ਉਹਦੇ 'ਚ ਤੁਸੀਂ ਫਿਰ ਡਿਊਟ ਵੀ ਗਾਏ ਉਹ ਡਿਊਟ ਵੀ ਤੁਸੀਂ ਫਿਰ ਟ੍ਰੈਂਡ ਨੂੰ ਮੁੱਖ ਰੱਖ ਕੇ ਗਾਏ
ट्रेंड नूं मुख रख के गाए जी। देखो जिहड़ा पहला टेप बनदी सी उहदे विच अठ गीत हुंदे सी जां नौ, उहदे विच इह देखिया जांदा जी इक जां सैड होवे, इक रोमांटिक होवे, ठीक है जी, इक इदां दी बीट दा होवे, इक दा ड्यूट होवे, ਸਾਰਿਆਂ ਲਈ ਇੱਕ ਗੁਲਦਸਤਾ ਜਿਹਾ ਤਿਆਰ ਕਰਕੇ ਉਹ ਟੇਪ ਬਣ ਜਾਂਦੀ ਸੀ ਤੇ ਅਸੀਂ ਐਂਡ ਦੇ ਉੱਤੇ, ਮੈਨੂੰ ਅੱਜ ਵੀ ਚੇਤਾ, ਸੁਖਪਾਲ ਸੁੱਖ ਉਹਨਾਂ ਨਾਲ ਟੇਪ ਕੀਤੀ ਸੀ ਤੇ ਅਸੀਂ ਐਂਡ ਦੇ ਉੱਤੇ ਜਾ ਕੇ ਮੈਂ ਕਿਹਾ ਯਾਰ ਸੁਦੇਸ਼ ਭੈਣ ਜੀ ਦੇ ਕੋਲੋਂ ਗੀਤ ਕਰਾਉਂਦੇ ਹਾਂ, ਜੱਟ ਵੈਲੀ ਹੋ ਗਿਆ ਜੀ, ਠੀਕ ਹੈ ਜੀ, ਤੇ ਉਹ ਦੇਖੋ ਕੈਸੇ ਭਾਗ ਲੱਗੇ ਉਹ ਗੀਤ ਇੱਕਦਮ ਤੇਰਾ ਹੱਕ ਬਣਦਾ, ਉਹਦੇ ਵਿੱਚੋਂ ਸਾਰੇ ਗੀਤ ਤਕਰੀਬਨ ਚੰਗੇ ਗਏ ਸੀ, ਹਾਂਜੀ ਹਾਂਜੀ। ਜੱਟ ਵੈਲੀ ਜਿਹੜਾ ਉਹ ਦੇਖੋ ਉਹ ਬੜੇ ਅੱਛੇ ਸੁਰੀਲੇ ਕਲਾਕਾਰ ਨੇ, ਠੀਕ ਹੈ ਜੀ, ਤੇ ਉਹਦਾ ਅਵਾਰਡ ਵੀ ਮਿਲਿਆ ਪੀ ਟੀ ਸੀ ਤੋਂ ਬੈਸਟ ਜਿਹੜਾ ਡਿਊਟ ਦਾ, ਹੈ ਨਾ। ਮਤਲਬ ਇਹ ਜੇ ਕਹਿ ਦਈਏ ਕਿ ਇਹ ਅਵਾਰਡ ਮੇਰਾ ਨਹੀਂ ਸੀਗਾ, ਸੁਦੇਸ਼ ਕੁਮਾਰੀ ਜੀ ਦਾ, ਬੜੇ ਸੁਰੀਲੇ ਕਲਾਕਾਰ ਨੇ। ਫਿਰ ਉਹਨਾਂ ਨਾਲ ਮੈਂ ਇੱਕ ਗੀਤ ਗਾਇਆ ਤੇਰੀ ਹੈਕ ਤੇ ਝੱਪਾ ਲਾਵਾਂਗੇ, ਦੋ ਤਿੰਨ ਗੀਤ ਮੈਂ ਉਹਨਾਂ ਨਾਲ ਹੀ ਗਾਏ ਆ, ਆਹ ਹੁਣ ਮੇਰਾ ਆਉਣਾ ਜਿਹੜਾ ਗੁਰਲੇਜ ਨਾਲ ਆਉਣਾ, ਨਹੀਂ ਤਾਂ ਮੈਂ ਜ਼ਿੰਦਗੀ 'ਚ ਤਿੰਨ ਗੀਤ ਗਾਏ ਤਾਂ ਤਿੰਨੇ ਹੀ ਉਹਨਾਂ ਨਾਲ ਗਾਏ। ਬਹੁਤ ਹੀ ਸੁਰੀਲੇ ਫਨਕਾਰ ਨੇ ਦੋਸਤੋ ਸਾਡੇ ਨਾਲ ਨੇ ਮੰਗੀ ਮਾਲ ਜੀ ਤੇ ਮਿਲਦੇ ਆਂ ਨਿੱਕੀ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ, ਤੇ ਮੇਰੇ ਨਾਲ ਬੈਠੇ ਨੇ ਪੰਜਾਬ ਦੇ ਪ੍ਰਸਿੱਧ ਗੀਤਕਾਰ ਤੇ ਗਾਇਕ ਮੰਗੀ ਮਾਲ ਸਾਹਿਬ। ਅੱਛਾ ਮਾਲ ਸਾਹਿਬ, ਤੁਹਾਡੇ ਜਿਹੜੇ ਸੁਪਰ ਹਿੱਟ ਗੀਤ ਰਹੇ ਨੇ ਉਹਨਾਂ ਦੇ ਮੈਂ ਚਾਹੁੰਦਾ ਮੁਖੜੇ ਵੀ ਦਰਸ਼ਕਾਂ ਦੇ ਰੂਬਰੂ ਕਰੋ ਤਾਂ ਕਿ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣੀਆਂ। ਬੜੇ ਭਾਈ ਨੇ, ਪੱਪੂ ਸਾਹਿਬ ਨੇ ਇੱਕ ਕਿਹਾ ਸੀਗਾ ਵੀ ਜੀ ਉਹਨਾਂ ਦੇ ਕੋਈ ਮਿੱਤਰ ਨੇ ਜੀ ਵੀ ਇਹ ਗੀਤ ਜ਼ਰੂਰ ਗਾ ਦੇ, ਮੈਂ ਚਲੋ ਉੱਥੋਂ ਸ਼ੁਰੂ ਕਰਦਾ। ਜੀ ਜੀ ਜੀ, ਉਹ ਇੱਕ ਪਰਦੇਸੀ ਦੀ ਗੱਲ ਆ, ਮੈਂ ਜਿੱਦਾਂ ਪਹਿਲਾਂ ਕਹਿ ਕੇ ਹਟਿਆ ਜੀ ਜੀ ਕਿ ਬਾਹਰ ਜਾਣ ਤੋਂ ਪਹਿਲਾਂ ਇੱਕ ਰਾਤ ਪਹਿਲਾਂ ਜੀ ਪਾਣ ਵਾਲੀ ਮੰਜੀ ਤੇ ਮਾਂ ਦੇ ਨਾਲ ਬੈਠਾ ਗੱਲਾਂ ਕਰਦਾ ਕਿ ਸਵੇਰੇ ਤੁਰ ਜਾਣਾ, ਉਹ ਗੀਤ ਸੀਗਾ, ਉਹ ਮੈਂ ਗੀਤ ਤੁਹਾਡੀ ਨਜ਼ਰ ਕਰ ਦਿੰਦਾ। ਉਹ ਕਿ ਮੈਂ ਮਜਬੂਰ ਨੀ ਮਾਏ ਚੱਲਿਆ ਤੇ ਤੋਂ ਦੂਰ ਨੀ ਮਾਏ, ਹੋ ਕੇ ਮੈਂ ਮਜਬੂਰ ਨੀ ਮਾਏ ਚੱਲਿਆ ਤੇ ਥੋਂ ਦੂਰ ਨੀ ਮਾਏ, ਮੁਲਖ ਵਿਗਾਨੇ ਜਾਂ ਬਹਿਣਾ, ਮੁਲਖ ਵਿਗਾਨੇ ਜਾਂ ਬਹਿਣਾ ਏ, ਤੇਰਾ ਪੁੱਤ ਇਹ ਦੇਸੀ ਨੀ ਮਾਂ ਮੈਂ ਹੋ ਜਾਣਾ ਪਰਦੇਸੀ ਨੀ ਕੱਲ ਮੈਂ ਹੋ ਜਾਣਾ ਪਰਦੇਸੀ, ਤੈ ਲਾ ਕੇ ਟੈਚੀ ਵਿੱਚ ਪਾ ਦੇ, ਤੈ ਲਾ ਕੇ ਟੈਚੀ ਵਿੱਚ ਪਾ ਦੇ, ਮੇਰੀ ਡੱਬੀਆਂ ਵਾਲੀ ਖੇਸੀ ਨੀ ਮਾਂ ਮੈਂ ਹੋ ਜਾਣਾ। ਉਹ ਕੱਲ੍ਹ ਇਹ ਕਹਿੰਦਾ ਕਿ ਮਾਂ ਨੇ ਬੁਣੀ ਆਪਣੇ ਹੱਥੀ ਉਹ ਖੇਸੀ, ਉਹ ਕਹਿੰਦਾ ਮੈਨੂੰ ਇਹ ਨੈਗਟਿਵ ਦਊਗੀ ਕਿ ਮੈਂ ਆਪਣੀ ਮਾਂ ਦੇ ਬੁੱਕਲ 'ਚ ਬੈਠਾ ਜਦੋਂ ਉਹਦੀ ਖੇਸੀ ਦੀ ਬੁੱਕਲ ਮਾਰੂੰਗਾ, ਇੱਦਾਂ ਦੀਆਂ ਚੀਜ਼ਾਂ ਸੀ ਇੱਦਾਂ ਦੇ ਗਾਣੇ। ਬਹੁਤ ਡੂੰਘੇ ਗਾਣੇ ਮੰਗੀ ਜੀ, ਤੁਹਾਡੇ ਨੌਜਵਾਨ ਪੀੜ੍ਹੀ ਦੇ ਵਾਸਤੇ ਵੀ ਤੁਸੀਂ ਬਹੁਤ ਗਾਣੇ ਲਿਖੇ ਨੇ, ਨੱਚਣ ਨਚਾਉਣ ਵਾਲੇ ਜਾਂ ਇਹ ਕਹਿ ਲਓ ਨੌਜਵਾਨਾਂ ਦਾ ਮੂਡ ਖੁਸ਼ ਕਰਨ ਵਾਲੇ, ਕੋਈ ਉਹੋ ਜਿਹਾ ਗੀਤ ਵੀ ਜਿਹੜਾ ਤੁਹਾਡਾ ਉਹ ਵੀ ਜ਼ਰੂਰ ਦਰਸ਼ਕਾਂ ਦੇ ਰੂਬਰੂ ਕਰੋ? ਵੈਸੇ ਤਾਂ ਬਹੁਤ ਸਾਰੇ ਨੇ ਜਿਹੜਾ ਤੁਹਾਨੂੰ ਠੀਕ ਲੱਗਦਾ। ਸੱਚੇ ਰੱਬ ਦੀਆਂ ਹੋ ਗਈਆਂ ਰਹਿਮਤਾਂ, ਜਿਹਨੇ ਸਾਨੂੰ ਕੋਠੀਆਂ ਤੇ ਕਾਰਾਂ ਵਾਲੇ ਕਰਤਾ, ਗਰੀਬੜੀ ਜੀ ਜਿੰਦੇ ਰੁਪਈਏ ਨੂੰ ਮਤਾਜ ਸੀ, ਜਿਹਨੇ ਸਾਨੂੰ ਲੱਖਾਂ ਤੇ ਹਜ਼ਾਰਾਂ ਵਾਲੇ ਕਰਤਾ, ਮੰਗੀ ਵਕਤ ਬੁਰੇ ਚ ਕੋਈ ਕੋਲ ਨੀ ਸੀ ਖੜਦਾ, ਅੱਜ ਸਾਨੂੰ ਯਾਰਾਂ ਦਿਲਦਾਰਾਂ ਵਾਲੇ ਕਰਤਾ, ਨਿਤ ਮਿੱਤਰਾਂ ਦੀ ਮਹਿਫਿਲ ਲੱਗਦੀ, ਨਿਤ ਮਿੱਤਰਾਂ ਦੀ ਮਹਿਫਿਲ ਲੱਗਦੀ, ਭਰਿਆ ਰਹੇ ਚੁਵਾਰਾਂ ਉਹ ਜੱਟ ਦੀਆਂ ਚੜਤਾ ਤੇ, ਸੜਦਾ ਏ ਪਿੰਡ ਸਾਰਾ ਜੱਟ ਦੀਆਂ ਚੜਤਾ ਤੇ। ਚੜ੍ਹਦੀ ਕਲਾ ਵਾਲੇ ਜਿਹੜੇ ਤੁਸੀਂ ਗੀਤ ਲਿਖੇ ਨੇ ਨਾ, ਖਾਸ ਕਰ ਇਹ ਹੋ ਗਿਆ ਜਾਂ ਜੱਜੀ ਬੇਸਦੀ ਵਾਲਾ ਹੋ ਗਿਆ, ਕਿਤੇ ਨੌਜਵਾਨਾਂ ਦੇ ਦਿਲਾਂ ਦੇ ਧੜਕਣ ਕਹਿ ਸਕਦੇ ਇਹਨਾਂ ਗੀਤਾਂ ਨੂੰ? ਸਾਡੀ ਭਾਜੀ ਜਿਹੜੀ ਪੰਜਾਬੀਆਂ ਦੀ ਫਿਤਰਤ ਹੈ ਜਾਂ ਸਾਡੀ ਕੌਮ ਹੈ ਜਿਹੜਾ ਸਵਾਹ ਚੜ੍ਹਦੀ ਕਲਾ ਵਾਲਾ, ਚੜ੍ਹਦੀ ਕਲਾ ਵਾਲਾ, ਠੀਕ ਹੈ ਨਾ, ਡਿੱਗੇ ਹੋਏ ਬੰਦੇ ਨੂੰ ਉਠਾ ਦਿੰਦੇ, ਚਾਹੀਦੀ ਵੀ ਭਾਜੀ ਇਹੀ ਹੈ ਚੜ੍ਹਦੀ ਕਲਾ। ਦੇਖੋ ਅੱਜ ਚੜ੍ਹਦੀ ਕਲਾ ਕਰਕੇ ਉੱਥੇ ਬੈਠੇ ਨਾ ਕਿਸਾਨ, ਨਾਸਾਂ ਬੰਦ ਕਰਤੀਆਂ ਨਾ ਇਹਨਾਂ ਦੀਆਂ, ਬੈਠੇ ਆ ਨਾ ਚੜ੍ਹਦੀ ਕਲਾ ਕਰਕੇ। ਭਾਜੀ ਕਿਸਾਨ ਅੰਦੋਲਨ ਦੀ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ, ਤੁਸੀਂ ਵੀ ਕਿਸਾਨ ਅੰਦੋਲਨ ਬਾਰੇ ਕੁਛ ਲਾਈਨਾਂ ਦੋ ਚਾਰ ਲਿਖੀਆਂ? ਲਾਈਨਾਂ ਵੀ ਲਿਖੀਆਂ ਮੈਂ ਕਿਸਾਨ ਅੰਦੋਲਨ ਦੇ ਵਿੱਚ 6 ਵਾਰੀ ਜਾਇਆ ਜੀ, 26 ਤਰੀਕ ਨੂੰ ਵਰਦੀਆਂ ਗੋਲੀਆਂ ਦੇ ਵਿੱਚ ਸੀ ਮੈਂ, ਵਾਹ,
ਉਹ ਝੰਡੇ ਵਾਲੀ ਇਹਨਾਂ ਦੀ ਗੇਮ ਸੀ, ਅਸੀਂ ਉਰੇ ਸੀਗੇ ਬੁੜਿਆਂ ਦੇ ਅੰਦੋਲਨ ਦੇ ਵਿੱਚ, ਜਿਹੜੀ ਝੰਡੇ ਵਾਲੀ ਗੇਮ ਉਹ ਸਾਨੂੰ ਪਤਾ ਲੱਗ ਗਈ ਸੀਗੀ, ਕਿਉਂਕਿ ਜਦੋਂ ਉੱਥੋਂ ਰਾਸਤਾ ਮੁੜਿਆ ਨਾ ਸਾਨੂੰ ਉਦੋਂ ਪਤਾ ਲੱਗ ਗਿਆ ਵੀ ਇਹ ਗੇਮ ਹੋ ਗਈ ਆ। ਪੁਲਿਸ ਵਾਲੇ ਤਾਂ ਆਪ ਮੋੜ ਰਹੇ ਸੀ, ਭੋਲੇ ਲੋਕਾਂ ਨੂੰ ਪਤਾ ਨਹੀਂ ਸੀ, ਵਿਚਾਰੇ ਤੁਰੇ ਜਾਂਦੇ ਸੀ। ਕਿਸਾਨ ਏਕਤਾ ਜਿੰਦਾਬਾਦ ਕਰਦੇ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕਿੱਧਰ ਨੂੰ ਜਾ ਰਹੇ ਆ, ਠੀਕ ਹੈ ਨਾ। ਅਸੀਂ ਉਹ ਬਜ਼ੁਰਗਾਂ ਦੇ ਬੁੜਿਆਂ ਦੇ ਨਾਲ ਹੋ ਕੇ ਚੱਲੇ, ਦੇਖੋ ਜਿਨ੍ਹਾਂ ਦਾ 40-40 ਸਾਲ ਦਾ ਤਜਰਬਾ ਆ, ਜਦੋਂ ਅਸੀਂ ਜੰਮੇ ਵੀ ਨਹੀਂ ਸੀ ਉਦੋਂ ਦੇ ਅੰਦੋਲਨਾਂ ਦੇ ਵਿੱਚ ਲੈ ਕੇ ਤੁਰੇ ਆ ਅੰਦੋਲਨ ਨੂੰ, ਠੀਕ ਹੈ, ਸੰਘਰਸ਼ ਕਰ ਰਹੇ ਆ। ਅਸੀਂ ਜ਼ਿਆਦਾ ਸਿਆਣੇ ਕਿਉਂ ਜ਼ਿਆਦਾ ਸਿਆਣੇ ਆ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ। ਸ਼ਾਂਤਮਈ ਰਹਿ ਕੇ ਦੇਖੋ, ਜਿਹੜਾ ਸ਼ਾਂਤਮਈ ਬਹੁਤ ਵੱਡੀ ਜਿਹੜੀ ਇਹ ਚਪੇੜ ਹੁੰਦੀ ਹੈ, ਸ਼ਾਂਤਮਈ ਰਹਿ ਕੇ ਆਪਣੇ ਹੱਕ ਮੰਗਣੇ, ਬਿਲਕੁਲ ਠੀਕ ਹੈ ਜੀ। ਅੱਜ ਵੱਡੀ ਗੱਲ ਇਹ ਆ ਕਿ ਪੂਰਾ ਇੰਡੀਆ ਇਕੱਠਾ ਹੋ ਗਿਆ, ਜੇ ਅਸੀਂ ਇਕੱਲੇ ਪੱਗਾਂ ਵਾਲੇ ਇੱਥੇ ਅੰਦੋਲਨ 'ਚ ਬੈਠੇ ਹੁੰਦੇ, ਇਹਨਾਂ ਨੇ ਕਦੋਂ ਦੇ ਸਾਨੂੰ ਅੱਤਵਾਦੀ ਕਹਿ ਕੇ ਕਦੋਂ ਦੇ ਗੋਲੀਆਂ ਮਾਰ ਦੇਣੀਆਂ ਸਾਡੇ, ਠੀਕ ਹੈ ਨਾ। ਇਹ ਸਾਰੀਆਂ ਗੇਮਾਂ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ, ਹੁਣ ਵੀ ਇਹ ਗੇਮਾਂ ਚੱਲਦੇ ਆ। ਪਰ ਇੱਕ ਗੱਲ ਹੋਰ ਦੇਖੋ, ਜਿਹੜਾ ਪੱਤਾ ਸਿੱਟਦੇ ਉਹੀ ਪੁੱਠਾ ਪੈ ਜਾਂਦਾ, ਕਿਉਂਕਿ ਉੱਥੇ ਬਾਬੇ ਨਾਨਕ ਦੀ ਕਿਰਪਾ ਚੱਲ ਰਹੀ ਹੈ, ਉੱਥੇ ਕਰੋਨਾ ਕਿਸੇ ਨੂੰ ਨਹੀਂ ਹੋਇਆ, ਕਰੋਨਾ ਨੇ ਮੇਰੀ ਲਿਆਂਦੀ ਪਈ, ਉੱਥੇ ਕਿਸੇ ਨੂੰ ਨਹੀਂ ਹੋਇਆ। ਔਰ ਦੇਖੋ ਕੁਦਰਤ ਨੇ ਕਿੰਨੀ ਵਾਰ ਉੱਥੇ ਟੈਂਟ ਪੱਟੇ ਨੇ, ਕਿੰਨੀ ਵਾਰ ਉੱਥੇ ਕਿੰਨਾ ਕੁਛ ਹੋਇਆ, ਬਾਰਿਸ਼ ਆਈ, ਇਹ ਹੋਇਆ, ਫਿਰ ਵੀ ਹੁਣ ਤੁਸੀਂ ਦੱਸੋ ਇਹਨਾਂ ਦੇ ਟੈਂਟ ਪੱਟ ਤੇ ਤਾਂ ਫਿਰ ਲੱਗੀ ਜਾਂਦੇ ਆ, ਠੀਕ ਹੈ ਨਾ। ਆਹ ਜਿਹੜੇ ਜਿਹੜੀਆਂ ਗੌਰਮੈਂਟ ਆਏ ਆ, ਜਿਹੜੇ ਇਹਨਾਂ ਦੇ ਟੈਂਟ ਪੱਟ ਹੋ ਗਏ, ਹੁਣ ਮੁੜ ਕੇ ਲੱਗਣੇ ਨੇ, ਹੁਣ ਇਹਨਾਂ ਦੀਆਂ ਘੀਸੀਆਂ ਹੋ ਰਹੀਆਂ, ਇਹਨਾਂ ਦੀਆਂ ਘੀਸੀਆਂ ਹੋ ਰਹੀਆਂ ਉਹ ਬੰਗਾਲ ਤੋਂ, ਠੀਕ ਹੈ ਨਾ। ਉਹ 50-70 ਰੁਪਈਆਂ ਦੀ ਚੱਪਲ ਵਾਲੀ ਨੇ ਨੇਰੀ ਲਿਆ ਕੇ ਰੱਖਤੀ ਆ, ਠੀਕ ਹੈ ਨਾ, ਚਿੱਪ ਕੱਢ ਦਿੱਤੇ ਇਹਨਾਂ ਦੇ, ਠੀਕ ਹੈ, ਔਰ ਨਿਕਲਣਗੇ। ਕਿਉਂ ਕਿ ਇਹ ਲੋਕ, ਇਹ ਲੋਕ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਸੋਚੋ ਕਿ ਇਹ ਦੇਸ਼ ਭਗਤ ਨੇਗੇ, ਇਸ ਘਰਾਣਿਆਂ ਤੋਂ ਵਿਕੇ ਗੱਦਾਰ ਬੰਦੇ ਆ ਇਹ, ਇੰਡੀਆ ਦੇ, ਭਾਰਤ ਦੇ, ਹਿੰਦੁਸਤਾਨ ਦੇ ਗੱਦਾਰ ਆਦਮੀ ਨੇ ਇਹ, ਠੀਕ ਹੈ ਨਾ। ਇਹ ਵਿਕੇ ਹੋਏ ਲੋਕ ਨੇ ਉਹਨਾਂ ਦੇ ਕੋਲ, ਘਰਾਣਿਆਂ ਤੋਂ। ਇੱਕ 10% ਲੋਬੀ ਆ ਜਿਹੜੀ ਸਾਨੂੰ 90% ਲੋਕਾਂ ਨੂੰ ਬੇਵਕੂਫ ਬਣਾ ਰਹੀ ਆ, ਔਰ ਅਸੀਂ ਲਗਾਤਾਰ ਬਣਦੇ ਜਾ ਰਹੇ ਹਾਂ, ਠੀਕ ਹੈ ਨਾ। ਅੱਜ ਜਾਗਰਤੀ ਪੰਜਾਬ 'ਚ ਉੱਠਣੀ ਸੀ, ਉੱਠ ਕੜੀ ਆ, ਕ੍ਰਾਂਤੀ ਆਉਣੀ ਸੀ, ਆ ਚੁੱਕੀ ਆ। ਲੋਕਾਂ ਨੂੰ ਪਤਾ ਲੱਗ ਗਿਆ ਯਾਰ ਸਾਡੇ ਟੈਕਸ ਦੇ ਪੈਸੇ, ਇੱਕ ਤੀਲਾਂ ਦੀ ਡੱਬੀ ਗਰੀਬ ਤੋਂ ਸ਼ੁਰੂ ਹੋਣਾ, ਗੈਸਾਂ ਨੂੰ ਛੱਡਦੇ ਚੁੱਲ੍ਹੇ ਤੋਂ ਸ਼ੁਰੂ ਹੋਣਾ, ਅੱਜ ਤੀਲਾਂ ਦੀ ਡੱਬੀ 30 ਵਰਦੀ ਨਾ, ਇੱਥੋਂ ਟੈਕਸ ਸ਼ੁਰੂ ਹੋ ਜਾਂਦੇ ਆ। ਚਾਹ ਪੱਤੀ, ਖੰਡ, ਲੈਚੀਆਂ, ਟੀਂਡੇ, ਅੱਧ ਕੁਛ ਵੀ ਨਹੀਂ, ਚਲੋ ਟੈਕਸ ਹੀ ਟੈਕਸ, ਟੈਕਸ ਟੈਕਸ ਟੈਕਸ, ਸਾਡੇ ਟੈਕਸਾਂ ਦੇ ਪੈਸੇ, ਠੀਕ ਹੈ ਜੀ। ਇਹਨਾਂ ਦੇ ਮਾਲ ਬਣ ਰਹੇ ਆ, ਕਿਤੇ ਫਾਰਮ ਹਾਊਸ ਬਣ ਰਹੇ ਆ, ਕਿਤੇ ਇਹਨਾਂ ਦੀਆਂ ਟਰਾਂਸਪੋਰਟਾਂ ਬਣ ਰਹੀਆਂ ਆ, ਠੀਕ ਹੈ ਨਾ। ਇਹਨਾਂ ਦੇ ਪਿਓ ਦਾ ਰਾਜ ਆ ਯਾਰ, ਇਹਨਾਂ ਦੇ ਕਿਹੜੇ ਕਾਰਖਾਨੇ ਚੱਲਦੇ ਆ ਜਿੱਥੋਂ ਇਹ ਸਾਰਾ ਕੁਛ ਬਣਾਈ ਜਾਂਦੇ ਆ, ਇਹ ਸਾਡੇ ਗਰੀਬ ਜਨਤਾ ਨੂੰ ਲੁੱਟ ਕੇ ਖਾ ਰਹੇ ਨੇ। ਅੱਜ ਲੋਕਾਂ ਦੇ ਵਿੱਚ ਜਾਗਰਤੀ ਆਉਣੀ ਚਾਹੀਦੀ ਹੈ। ਮਲ ਸਾਹਿਬ ਕਾਫੀ ਇਮੋਸ਼ਨਲ ਹੋ ਗਏ ਤੁਸੀਂ ਕਿਸਾਨ ਮੁੱਦੇ ਨੂੰ ਲੈ ਕੇ, ਮੈਂ ਤੁਹਾਡੀ ਗੱਲਬਾਤ ਤੋਂ ਫਿਰ ਇਹਨਾਂ ਨੇ ਪੰਜਾਬੀਆਂ ਨੂੰ ਇੱਕ ਹੋਰ ਦੇਖੋ ਜੀ, ਇਹਨਾਂ ਨੇ ਪੰਜਾਬੀਆਂ ਨੂੰ ਇੱਕ ਪੀੜ੍ਹੀ ਸਾਡੀ ਅੱਤਵਾਦ 'ਚ ਮਾਰਤੀ ਜੀ, ਠੀਕ ਹੈ ਜੀ। ਦੂਜੀ ਪੀੜ੍ਹੀ ਸਾਡੀ ਨਸ਼ਈ ਕਹਿ ਕੇ ਮਾਰਤੀ, ਇੱਕ ਪੀੜ੍ਹੀ ਸਾਡੀ ਆਈਲੈਟਸ ਕਰਕੇ ਬਾਹਰ ਪੈ ਗਈ, ਇਹਨਾਂ ਨੂੰ ਲੱਗਦਾ ਸੀ ਪੰਜਾਬ ਖਰਾ ਵਿਹਲਾ ਹੀ ਹੋ ਗਿਆ, ਠੀਕ ਹੈ ਨਾ। ਜਿਹਨਾਂ ਨੂੰ ਵੀ ਰੌਲਾ ਪਾਤਾ ਸੀ ਕਿ ਸਾਰੇ ਮੁੰਡੇ ਨਸ਼ਈ ਹੋ ਗਏ, ਜਿਹਨਾਂ ਨੂੰ ਨਸ਼ਈ ਕਹਿੰਦੇ ਸੀ, ਉਹਨਾਂ ਨੇ ਪੇ ਦੇ ਪੁੱਤਾਂ ਨੇ ਮਾਰੇ ਨਾ ਪੱਥਰ ਚੱਕ ਚੱਕ ਕੇ ਲੱਦ ਲੱਦ ਕੇ, ਉਹਨਾਂ ਨੇ ਦੱਸਤਾ ਕਿ ਅਸੀਂ ਬੰਦੇ ਬਹਾਦਰ ਤੇ ਹਰੀ ਸਿੰਘ ਲੜੂਏ ਦੇ ਵਾਰਸ ਆ। ਬਿਲਕੁਲ, ਉਹ ਮੈਂ ਹੁਣ ਗਾਣਾ ਲਿਖਿਆ ਮੈਂ, ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਜੀ, ਕੋਈ ਗੱਡੀ ਦੇਖ ਲਓ ਜੀ, ਕੋਈ ਘਰ ਦੇਖ ਲਓ ਹਾਂਜੀ। ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਆਪਣੀ ਲਾਈਫ ਦੀ ਗੱਲ ਦੱਸਦਾ ਜੀ, ਤੁਸੀਂ ਕਦੇ ਕਿਸੇ ਵੀ ਸਿਆਸੀ ਪਾਰਟੀ ਦਾ ਝੰਡਾ ਵਿਕਦਾ ਦੇਖਿਆ? ਕਿਸਾਨ ਅੰਦੋਲਨ ਦੇ ਝੰਡੇ ਵਿਕਦੇ ਆ ਨਾ, ਔਰ ਸ਼ਾਨ ਦੇ ਨਾਲ ਗੱਡੀਆਂ ਤੇ ਮੋਟਰਸਾਈਕਲਾਂ ਤੇ ਲਾਉਂਦੇ ਆ, ਲਾਏ ਹੋਏ ਲੱਖਾਂ ਨੇ ਜੇ ਵੀ ਲਾਏ। ਔਰ ਮੈਂ ਗੀਤ ਲਿਖਿਆ ਹਾਂਜੀ, ਆ ਰਿਹਾ ਛੇਤੀ ਜੀ, ਕਿ ਨਵਾਂ ਨਸ਼ਾ ਆ ਗਿਆ ਪੰਜਾਬ ਵਿੱਚ ਜਿਹਨੂੰ ਕਹਿੰਦੇ ਆ ਕਿਸਾਨੀ, ਇਸ ਨਸ਼ੇ 'ਚ ਗੜੋਚ ਹੋਈ ਫਿਰਦੀ ਸਾਡੀ ਚੜ੍ਹਦੀ ਜਵਾਨੀ, ਕਹਿੰਦੇ ਖੱਤਿਆਂ 'ਚ ਵੜਨ ਨੀ ਦੇਣੇ ਅਡਾਨੀ ਤੇ ਅਵਾਨੀ, ਉਹ ਨਵਾਂ ਨਸ਼ਾ ਆ ਗਿਆ ਪੰਜਾਬ ਵਿੱਚ ਜਿਹਨੂੰ ਕਹਿੰਦੇ ਆ ਕਿਸਾਨੀ, ਹੁਣ ਜਵਾਨੀ ਇਸ ਨਸ਼ੇ ਦੇ ਵਿੱਚ ਲੰਘੀ ਗਈ ਆ। ਹੁਣ ਤੁਸੀਂ ਦੱਸੋ ਉੱਥੇ ਕੋਈ ਨਸ਼ੇ ਦੇ ਵਿੱਚ ਮਰਿਆ ਕੋਈ ਨੌਜਵਾਨ, ਇੱਕ ਵੀ ਦੱਸੋ? ਨਸ਼ਾ ਨੀ, ਉੱਥੇ ਲੰਗਰ ਲਾਏ ਹੋਏ ਨੇ, ਆਹੀ ਗੱਲ। ਔਰ ਚੰਗਾ ਹੋਇਆ, ਮੈਂ ਕਹਿੰਦਾ ਇਸ ਬੁੱਚੜ ਬੰਦੇ ਨੇ ਬਹੁਤ ਚੰਗਾ ਕੰਮ ਕੀਤਾ ਕਿ ਸਾਡੇ ਲੋਕਾਂ ਨੂੰ ਇਕੱਠੇ ਕਰਤਾ ਜੀ ਜੀ, ਠੀਕ ਹੈ ਜੀ। ਅੱਜ ਦੇਖੋ ਕਿੰਨੀ ਮੁਹੱਬਤ ਹਰਿਆਣੇ, ਹਿਮਾਚਲ, ਯੂਪੀ ਵਾਲੇ, ਰਾਜਸਥਾਨੀ ਕਿੱਦਾਂ ਸਾਰੇ ਏਦਾਂ ਇਕੱਠੇ ਹੋ ਕੇ ਬੈਠੇ ਆ। ਖੂਬਸੂਰਤ ਗੱਲ ਹੈ ਜੀ ਕਿ ਪੂਰਾ ਇੰਡੀਆ ਇਕੱਠਾ ਹੋ ਗਿਆ, ਇਕੱਲਾ ਪੰਜਾਬ ਨਹੀਂ ਬੈਠੇ ਨਾ, ਇਕੱਠੇ ਹੋ ਗਏ, ਇਕੱਠੇ ਹੋ ਗਏ ਪੂਰੇ ਕਿਸਾਨ, ਪੂਰੇ ਇਕੱਠੇ ਹੋ ਗਏ। ਅੱਛਾ ਮਾਲ ਸਾਹਿਬ, ਤੁਸੀਂ ਸਾਡੇ ਬਾਬੇ ਨਾਨਕ ਨੇ ਕੀ ਕਿਹਾ ਸੀ ਯਾਰ ਜੀ, ਛੱਡ ਯਾਰ ਗੱਲ, ਅੱਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨਾਂ ਨੇ ਤਾਂ ਕਿਹਾ ਸਾਰੇ ਹੀ ਇੱਕ ਆ, ਠੀਕ ਹੈ ਨਾ। ਇਹ ਤਾਂ ਸਾਡੇ ਬੇਵਕੂਫ ਲੋਕ ਜਿਹਨਾਂ ਦੇ ਹੱਥ ਕਮਾਂਡਾਂ ਆਈਆਂ,
ठीक है ना, इन्हां लोकां ने वंडियां पाईआं। इह कितें फिर मैं इस गल ते किसी वेले मेरी इंटरव्यू फिर आपां करांगे, उह विशेआं नूं छेड़ांगे। अज साडी नौजवान जिहड़ी पीढ़ी है उहनूं इतिहास पढ़ना चाहीदा। जिहड़ा यार राज, मैं बहुत वारी कहिंदा, मावां ने अपने पुत्तां दे सिर वढ़ा के उह हार पा के गलां च लिया होवे, चरखियां चढ़ चढ़ लिया होवे, बंदा सिंह बहादुर के मूँह के दिल पाता, जेकर कढ़ के मूँह के पाता, इन्हें तशद्दुद इन तसीहे झल के राज लिया हो यार, पागल से जो बैन कहता भी राज चाहिए तो असं इन्होंने ही ठीक है भाजी। शासा से बहुत वड्डी, हाँ इन्होंने कितने फिर इंटरव्यू करो। महारणजीत सिंह तो बाद गदारा की गिणती गणा होगा कि किदा किदा करो कि ठीक है ना। मैं उन्ना चर सौंदा नहीं, 12 बजे तक मैं बुक पढ़ना, मेरे सराहने के मेरे नाल मेरी बुक सुनती है। ये तो माल साहब पहला भी जिमें कि दर्शकों पहला भी आप कई बार गल की है कि एक वधिया लेखक उही बन सकता है जिहड़ा वधिया पाठक है। जिवें तुसीं लिखिया अद्धी रात तक तुसीं पढ़ते हो, मैनूं नींद नहीं आउंदी, पढ़दे पढ़दे जदों गलाट जिहे आउंदे ने उदों फिर ऐ किताब रख के इन्नी तुहानूं नॉलेज है। और माल साहब तुहाडी किसान अंदोलन बारे गल करदिआं, काफ़ी भावुक हो गए तुसीं ਤੁਹਾਡੀਆਂ ਗੱਲਾਂ ਤੋਂ, ਮੈਨੂੰ ਇਹ ਲੱਗਦਾ ਪਰਸਨਲੀ, ਮਾਇਨਾ ਕਰਿਓ ਕਿ ਤੁਸੀਂ ਇੱਕ ਬਹੁਤ ਵਧੀਆ ਨੇਤਾ ਵੀ ਤੁਹਾਡੇ ਵਿੱਚ ਬੋਲਦਾ, ਗੀਤਕਾਰ ਗਾਇਕ ਤੇ ਹੈਗੇ ਹੋ। ਦੇਖੋ ਕੋਈ ਇੱਧਰ ਰਾਜਨੀਤੀ ਨਾਲ ਆਉਣ ਦੀ, ਤੇ ਸੁਣੋ ਮੇਰੀ ਗੱਲ, ਮੈਨੂੰ ਬੜੀਆਂ ਪਾਰਟੀਆਂ ਨੇ ਅਪਰੋਚ ਕਰ ਲਈ ਜੀ, ਪਿਛਲੀ ਵਾਰੀ ਵੀ ਕੀਤੀ ਸੀ, ਐਤਕੀ ਵੀ ਬਹੁਤ ਲੋਕ ਆ ਰਹੇ ਨੇ ਜੀ। ਮੈਂ ਇਹ ਨਹੀਂ ਕਹਿੰਦਾ ਕਿ ਜਿਵੇਂ ਮੈਂ ਇੱਥੇ ਬੈਠਾ ਹੁਣ ਗਾਲਾਂ ਕੱਢੀ ਜਾਵਾਂ, ਫਲਾਨੀ ਪਾਰਟੀ ਗੰਦੀ, ਫਲਾਨੀ ਪਾਰਟੀ ਗੰਦੀ, ਠੀਕ ਹੈ ਨਾ। ਮੈਨੂੰ ਗਾਲਾਂ ਕੱਢਣ ਦਾ ਕੋਈ ਹੱਕ ਨਹੀਂ ਜੇ ਮੈਂ ਇਹਦੇ ਵਿੱਚ ਵੜ ਕੇ ਇਸ ਗੰਦ ਨੂੰ ਸਾਫ਼ ਨਹੀਂ ਕਰਦਾ, ਸਾਫ਼ ਨਹੀਂ ਕਰਦਾ, ਬਿਲਕੁਲ ਸਹੀ, ਠੀਕ ਆ। ਮੈਂ ਅਜੇ ਸਿਆਸਤ 'ਚ ਮੇਰਾ ਕੋਈ ਇਰਾਦਾ ਨਹੀਂ, ਪਰ ਮੈਂ ਆਪਣੇ ਭਰਾ ਚੰਗੇ ਲੋਕ ਉਹਨਾਂ ਦੀ ਮਦਦ ਕਰੂੰਗਾ। ਪਾਰਟੀ ਕੋਈ ਮਾੜੀ ਨਹੀਂ ਹੁੰਦੀ ਜੀ, ਲੋਕ ਮਾੜੇ ਹੁੰਦੇ ਨੇ, ਲੋਕ ਮਾੜੇ ਹੁੰਦੇ ਨੇ। ਦੇਖੋ ਅੱਜ ਵਿਧਾਨ ਸਭਾ ਦੇ ਵਿੱਚ ਦੋ ਬੰਦੇ ਰੌਲਾ ਪਾਉਣਗੇ ਜਾਂ ਚਾਰ ਪਾਉਣਗੇ, ਉਹਨਾਂ ਦੀ ਵੈਲਿਊ ਕੋਈ ਨਹੀਂ ਵਿਚਾਰਿਆਂ ਦੀ, ਉਹਨਾਂ ਦਾ ਚਾਰਾਂ ਦਾ ਰੌਲਾ ਪਾਇਆ ਕਿਸੇ ਕੰਮ ਹੀ ਨਹੀਂ ਆਉਂਦਾ। ਜੇ ਘੱਟੋ ਘੱਟ 25-30 ਜਾਣਿਆਂ ਦਾ ਗਰੁੱਪ ਹੋਵੇ, ਇੱਕ ਪ੍ਰੈਸ਼ਰ ਗਰੁੱਪ ਬਣਦਾ ਨਾ, ਪ੍ਰੈਸ਼ਰ ਬਣਦਾ ਨਾ, ਪ੍ਰੈਸ਼ਰ ਗਰੁੱਪ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਵੀ ਇੱਦਾਂ ਦਾ ਇੱਕ ਪ੍ਰੈਸ਼ਰ ਗਰੁੱਪ ਹੋਣਾ ਚਾਹੀਦਾ ਜਿਹੜਾ ਸਿਆਸਤ ਨਾਲ ਉਹਦਾ ਕੋਈ ਨਹੀਂ, ਪਰ ਉਹ ਮਗਰੋਂ ਜਿਹੜਾ ਮੁੱਦਾ ਆ, ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਪ੍ਰੈਸ਼ਰ ਗਰੁੱਪ ਪੈਦਾ ਹੁੰਦਾ, ਖੜ ਜਾਵੇ ਗਰੀਬ ਨੂੰ, ਜੇ ਕਿਸੇ ਹੋਰ ਬੰਦੇ ਨਾਲ ਧੱਕਾ ਹੁੰਦਾ ਖੜ ਜਾਵੇ ਉਹਦੇ ਲਈ, ਉਹਦੇ ਨਾਸਾਂ ਧੂੰਆਂ ਉਹਦੇ ਨਾਸਾਂ 'ਚ ਉਹਦੇ ਨੱਥ ਪਾਵੇ ਜਿਹੜਾ ਐਮ ਪੀ ਆ ਜਾਂ ਐਮ ਐਲ ਏ ਆ, ਠੀਕ ਹੈ ਨਾ। ਹੁਣ ਵਕਤ ਆ ਗਿਆ ਕਿ ਇਹਨਾਂ ਦੇ ਜੇ ਚੰਗਾ ਕੰਮ ਨਹੀਂ ਕਰਦੇ, ਇਹਨਾਂ ਦੇ ਜੁੱਤੀਆਂ ਸਿਰ ਦੇ ਵਿੱਚ ਪਹਿਣ, ਠੀਕ ਹੈ ਨਾ। ਹਾਂ, ਇਹ ਸਾਡੇ ਟੈਕਸ ਦੇ ਪੈਸੇ ਖਾਂਦੇ ਆ, ਸਾਡੇ ਟੈਕਸ ਦੀਆਂ ਤਨਖਾਹਾਂ ਖਾਂਦੇ ਆ, ਔਰ ਇਹਨਾਂ ਨੂੰ ਜਿਹੜੀਆਂ ਪੈਨਸ਼ਨਾਂ ਲੱਗਦੀਆਂ ਉਹ ਸਾਡੀਆਂ ਲੱਗਦੀਆਂ, ਠੀਕ ਹੈ ਜੀ। ਔਰ ਇੱਕ ਵਾਰੀ ਇਹ ਤੈਅ ਹੋਣਾ ਚਾਹੀਦਾ, ਇਹ ਜਿਹੇ ਮੁੱਦੇ ਲੈ ਕੇ ਜਾਣੇ ਅਸੀਂ ਸਿਆਸਤ ਵਿੱਚ, ਇਹ ਤੈਅ ਹੋਣਾ ਚਾਹੀਦਾ ਕਿ ਇੱਕ ਪੈਨਸ਼ਨ ਮਿਲੂਗੀ, ਠੀਕ ਹੈ ਨਾ। ਜਿਹਨਾਂ ਗੱਲ ਇਹਨਾਂ ਨੇ ਬੇੜਾ ਕਰਕੇ ਕੀਤਾ, ਨੌ ਨੌ ਵਾਰੀ ਬਣ ਕੇ 5-5 ਲੱਖ ਰੁਪਈਆ ਪੈਨਸ਼ਨ ਲਈ ਜਾਂਦੇ ਯਾਰ, ਠੀਕ ਹੈ ਨਾ। ਇਹਨਾਂ ਨੇ ਇਹ ਸਾਨੂੰ ਲੁੱਟ ਕੇ ਖਾ ਗਿਆ, ਸਾਡੇ ਸਾਰਾ ਟੈਕਸ ਦਾ, ਸਾਡਾ ਪੈਸਾ ਖਾ ਗਿਆ, ਗਰੀਬ ਹੋਰ ਗਰੀਬ ਹੋ ਰਿਹਾ। ਇਹਨਾਂ ਨੇ ਕੀ ਕੀਤਾ, ਗੇਮ ਪਾਈ ਆ ਇਹ, ਲੋਕਾਂ ਨੂੰ ਪਤਾ ਨਹੀਂ ਲੱਗਦਾ, ਲੋਕ ਇੰਨੇ 'ਚ ਖੁਸ਼ ਹੋਈ ਜਾਂਦੇ, ਸਾਨੂੰ ਦਾਣੇ ਮਿਲ ਗਏ, ਸਾਨੂੰ ਸਿਲੰਡਰ ਮਰ ਗਿਆ, ਉਹ ਬੇਵਕੂਫੋ ਉੱਤੇ ਉੱਠੋ, ਸਾਨੂੰ ਨਹੀਂ ਚਾਹੀਦੇ ਦਾਣੇ, ਸਾਨੂੰ ਨਹੀਂ ਚਾਹੀਦੀਆਂ ਕਣਕਾਂ, ਸਾਨੂੰ ਨਹੀਂ ਚਾਹੀਦੇ ਸਿਲੰਡਰ, ਸਾਨੂੰ ਰੁਜ਼ਗਾਰ ਦਿਓ, ਸਾਡੇ ਮੁੰਡੇ ਕਿਉਂ ਪਰਦੇਸੀ ਹੋਣ, ਸਾਡੇ ਕੀ ਨੀਗਾ ਯਾਰ ਇੱਥੇ। ਮਾਲ ਸਾਹਿਬ, ਇਸੇ ਜਾਗ੍ਰਿਤੀ ਦੀ ਨੌਜਵਾਨਾਂ ਨੂੰ ਅੱਜ ਜ਼ਰੂਰਤ ਹੈ, ਜਿਹੜੀ ਜਾਗ੍ਰਿਤੀ ਜਿਹੜੀ ਤੁਹਾਡੇ ਅੰਦਰ ਹੈ, ਜਿਹੜੀ ਤੁਹਾਡੇ ਅੰਦਰ ਫਾਇਰ ਹੈ ਨੌਜਵਾਨਾਂ ਦੀ ਭਲਾਈ ਵਾਸਤੇ, ਦੇਸ਼ ਦੀ ਭਲਾਈ ਵਾਸਤੇ, ਇਸ ਦੀ ਬਹੁਤ ਜ਼ਰੂਰਤ ਹੈ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਲਾਈਨ 'ਚ, ਜਿਵੇਂ ਤੁਸੀਂ ਕਿਹਾ ਗੰਦ ਨੂੰ ਹਟਾਉਣ ਦੀ, ਆਓਗੇ ਇਸ ਲਾਈਨ 'ਚ, ਤੁਹਾਡੇ ਵਰਗੇ ਨੇਤਾਵਾਂ ਦੀ। ਨਹੀਂ, ਮੈਂ ਗੱਲ ਕਰਦਾ ਜੀ, ਮੈਂ ਆਪਣੀ ਸੋਚ ਵਾਲੇ ਚੰਗੇ ਲੋਕ ਅੱਗੇ ਲੈ ਕੇ ਆਊਂਗਾ ਜੀ। ਮੈਂ ਐਵੇਂ ਤੁਹਾਨੂੰ ਕਹਾਂ, ਮੈਂ ਨਹੀਂ ਇਲੈਕਸ਼ਨ ਲੜਨੀ, ਠੀਕ ਹੈ ਜੀ। ਪਰ ਮੈਂ ਇਹ ਵੀ ਨਹੀਂ ਕਹਿੰਦਾ ਮੈਂ ਕਿਸੇ ਦੀ ਮਦਦ ਨਹੀਂ ਕਰਨੀ, ਮੈਂ ਇਸ ਗੰਦ ਦੇ ਖਿਲਾਫ ਬੋਲਣਾ, ਮੈਂ ਮਦਦ ਕਰਨੀ ਚੰਗੇ ਬੰਦਿਆਂ ਦੀ, ਜਿਹੜੇ ਜਿਨ੍ਹਾਂ ਨੇ ਤੁਹਾਡੇ ਖਿਆਲ ਮਿਲਦੇ ਆ ਉਹਨਾਂ ਦੀ ਹੈਲਪ ਕਰੋ। ਬਿਲਕੁਲ, ਚੰਗੇ ਬੰਦੇ ਅੱਗੇ ਆਉਣ ਭਾਜੀ, ਮੈਂ ਤੁਹਾਨੂੰ ਕਹਿੰਦਾ ਪਾਰਟੀ ਕੋਈ ਗਲਤ ਨਹੀਂ, ਪਾਰਟੀ ਦੇ ਵਿੱਚ ਚੰਗੇ ਲੋਕ ਹੁੰਦੇ, ਪਰ ਚੰਗਿਆਂ ਦੀ ਵੈਲਿਊ ਕੋਈ ਨਹੀਂ, ਇੱਕ ਬੰਦੇ ਦੀ, ਦੋ ਬੰਦਿਆਂ ਦੀ ਕੋਈ ਵੈਲਿਊ ਨਹੀਂ, ਠੀਕ ਹੈ ਜੀ। ਚੰਗੇ ਬੰਦੇ ਅੱਗੇ ਆਉਣ, ਇਹ ਖਾ ਗਿਆ ਸਾਡੇ ਪੰਜਾਬ ਨੂੰ ਯਾਰ, ਲੁੱਟ ਲੁੱਟ ਕੇ ਖਾ ਗਿਆ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ, ਤੇ ਮੇਰੇ ਨਾਲ ਨੇ ਮਨਜੀ ਮਾਲ ਜੀ। ਅੱਛਾ ਮਾਲ ਸਾਹਿਬ, ਹੁਣ ਕਿਸਾਨ ਅੰਦੋਲਨ ਬਾਰੇ ਜਿਵੇਂ ਤੁਸੀਂ ਦੱਸਿਆ ਗੀਤ ਲੈ ਕੇ ਆ ਰਹੇ ਹੋ, ਇਹਦੇ ਇਲਾਵਾ ਤੁਸੀਂ ਇਹ ਵੀ ਦੱਸਿਆ ਕਿ ਤੁਹਾਡੇ 5-7 ਗੀਤ ਰੈਡੀ ਪਏ ਨੇ ਜਿਹੜੇ ਤੁਸੀਂ ਕਰੋਨਾ ਕਾਰਨ ਰੋਕੇ ਹੋਏ ਜੀ। ਇੱਕ ਸਵਾਲ ਹੈ ਮੇਰੇ ਮਨ 'ਚ ਰਹਿ ਗਿਆ, ਜਿਵੇਂ ਕਰੋਨਾ ਨੇ 2 ਸਾਲ ਤੋਂ ਇਸ ਲਾਈਨ ਨੂੰ ਬਹੁਤ ਠੱਪ ਕੀਤਾ ਹੋਇਆ ਕਲਾਕਾਰੀ ਲਾਈਨ ਨੂੰ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਗਰੀਬ ਕਲਾਕਾਰ ਵਿਚਾਰੇ ਭੁੱਖੇ ਮਰ ਰਹੇ ਨੇ ਸਰਕਾਰ ਦੇ? ਨਹੀਂ, ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੇ, ਇਹ ਤਾਂ ਆਪ ਚੋਰ ਆ ਜੀ ਜੀ, ਇਹ ਤਾਂ ਆਪ ਖੋ ਕੇ ਖਾਂਦੇ ਲੋਕਾਂ ਤੋਂ। ਬਾਹਰਲੀਆਂ ਗੌਰਮੈਂਟਾਂ ਨੇ ਲੋਕਾਂ ਨੂੰ ਪੈਸੇ ਦਿੱਤੇ ਨੇ, ਕੈਨੇਡਾ ਤੁਸੀਂ, ਇੰਗਲੈਂਡ, ਅਮਰੀਕਾ ਕਿਤੇ ਪੁੱਛੋ, ਜੇ ਤੁਹਾਡੇ ਕੋਈ ਰਿਸ਼ਤੇਦਾਰ ਯਾਰ ਮਿੱਤਰ ਹੋਣ, ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਆ, ਇਹਨਾਂ ਨੇ ਤਾਂ ਲੋਕਾਂ ਦੇ ਕੋਲੋਂ ਵੀ ਖੋਲ੍ਹਿਆ, ਸਮਝੀ ਨਾ ਗੱਲ।
करोना की त्रासदी दे विच बाबे नानक दे वारसां ने पूरी दुनिया दे विच इक झंडी करती है। उन्होंने दसता कि असीं बाबे नानक दे वारस हाँ, ते हर गोरा अज यह कह रहा कि आ पग्गां वाली कौम साडे शहर च होनी चाहीदी, क्यों होनी चाहीदी आ। उन्होंने लंगर लाए, उन्होंने किसी बीमार का हथ फड़िया। जे कित इत देख लो इंडिया दे विच जे सिलेंडर सी सिलेंडर दे लंगर लाते, ऑक्सीजन चाहिए ऑक्सीजन, जे कित बालन चाहिए सी संस्कारकां नूं संस्कारकां लई बालन, किसी ने अपनी गड्डियां पलाट बेचते। तो दूसरे पक्ष तो एक वो लोग आ जिन्होंने व्यापार किया, लोगों को लुट लिया, कई डॉक्टर इदा के बुचड़ सके उन्होंने लोगों को लुट के खा गए। फिर आ जो ऑक्सीजन मीटर आ ये 500-600 रुपए का सी, यह व्यापारियों ने 2-2 हज़ार का बेचिया। एक पक्ष तो इन्होंने व्यापार किया, उन्होंने सेवा की, ठीक है ना। मतलब इदा ये छोड़ो तुम लोगों मल साहब। फिर हम दर्शक कदों उम्मीद रखना नवा गाँव कदों आएगा? नवा गाँव जी जिदन जित मुबारक हो जाए अंदोलन की। अच्छा, वाहेगुरू चढ़दी कला ठीक है जी। उतो बाद नचण टप्पण वाले उतो बाद नचण तो फिर उदों बनता ना जो खुशी हो। साडी रब ने ड्यूटी लाई खुशियां की, ठीक है ना। तो असं खुशियां उदे मनावे ना जो साडे अपने जेडे उतों घर नूं आउण, ठीक है। पर मैं एक गल तुहानूं कहण लगा, अंदोलन तो हुण जिहड़ियां ट्रालियां आउणियां, ठीक है जी, वह जोश ते ज्ञान दीआं ट्रालियां भरियां आउणियां। हुण इह जिहड़े लीडर आ इह भुल जाण कि वह पागल लोग आउणगे जिन्हां नूं मगर लाया असी, आ नीलियां पग्गां वाले ते चिट्टियां पग्गां वाले उह नहीं आउणे। हुण ਹੁਣ ਗਿਆਨ ਦੀਆਂ ਭਰੀਆਂ ਟਰਾਲੀਆਂ ਆਉਣੀਆਂ ਉੱਥੋਂ, ਕਿਉਂਕਿ ਉੱਥੇ ਲੋਕਾਂ ਨੂੰ ਮਿਲਣ ਨੂੰ ਲਿਟਰੇਚਰ ਵੀ ਮਿਲਦੇ ਆ ਔਰ ਲੋਕ ਪੜ੍ਹ ਰਹੇ ਆ, ਜਿੰਨਾ ਚਿਕਰ ਪੜ੍ਹਦੇ ਨਹੀਂ ਉਹਨਾਂ ਚਿਕਰ ਸੂਝੀ ਆ ਹੀ ਨਹੀਂ ਸਕਦੀ ਸਰ। ਬਿਲਕੁਲ ਸਹੀ ਗੱਲ ਹੈ। ਤੁਹਾਡੇ ਤੇ ਗਾਣੇ ਤੁਸੀਂ ਦੱਸਿਆ 5-7 ਤਿਆਰ ਆ ਜੀ, ਹੋਰ ਸਿੰਗਰਾਂ ਦੀ ਆਵਾਜ਼ 'ਚ ਵੀ ਤੁਹਾਡੇ ਆ ਰਹੇ ਕੋਈ ਆਉਣ ਵਾਲੇ ਟਾਈਮ 'ਚ? ਨਹੀਂ ਜੀ, ਮੈਂ ਹਰੇ ਗੀਤ ਨਹੀਂ ਕਿਸੇ ਨੂੰ ਨਹੀਂ ਦਿੱਤਾ ਨਹੀਂ ਗੀਤ ਕਿਸੇ ਨੂੰ। ਸੋ ਮੰਗੀ ਭਾਅ ਜੀ, ਜਿਹੜੇ ਬੜੇ ਸੂਝਵਾਨ ਗੀਤਕਾਰ ਹੋ ਤੁਸੀਂ ਪੰਜਾਬ ਦੇ, ਗੀਤਕਾਰ ਤਾਂ ਬਹੁਤ ਆ ਲੇਕਿਨ ਸੂਝਵਾਨ ਗੀਤਕਾਰ ਜਿਹੜੇ ਉਂਗਲਾਂ 'ਤੇ ਗਿਣੇ ਜਾ ਸਕਦੇ ਆ, ਸੂਝਵਾਨ ਗਾਇਕ ਅਤੇ ਸੂਝਵਾਨ ਨਵੇਂ ਮੁੰਡੇ ਜਿਨ੍ਹਾਂ 'ਚ ਫਾਇਰ ਆ ਗੀਤਕਾਰ ਬਣਨ ਦੀ ਜਾਂ ਗਾਇਕ ਬਣਨ ਦੀ, ਕੀ ਕਹਿਣਾ ਚਾਹੁੰਦੇ ਨੇ? ਦੋ ਸ਼ਬਦ ਦੇਖੋ ਜੀ, ਛੋਟਾ ਜਿਹਾ ਫੰਡ ਆਇਆ ਮੈਨੂੰ ਸਰਦੂਰ ਭਾਅ ਜੀ ਨੇ ਕਿਹਾ ਸੀ ਜੀ, ਮੇਰੇ ਘਰ ਆਏ ਤਾਂ ਮੈਂ ਝੁੱਕ ਕੇ ਐਨ ਜਦੋਂ ਮੱਥਾ ਟੇਕਿਆ ਤਾਂ ਮੈਨੂੰ ਕਹਿੰਦੇ ਯਾਰ ਤੇਰੇ ਸੁਭਾਅ ਦੇ ਮੁਤਾਬਕ ਜੀ ਜੋ ਤੂੰ ਆਹ ਕਰ ਗਿਆ ਇਹ ਬਹੁਤ ਵੱਡੀ ਚੀਜ਼ ਆ। ਕਹਿੰਦੇ ਪਹਿਲਾ ਲੈਸਨ ਪਹਿਲਾ ਅਦਬ ਆ ਸਤਿਕਾਰ, ਨਿਮਰਤਾ ਝੁੱਕ ਜਾਣਾ ਸਤਿਕਾਰ, ਠੀਕ ਹੈ ਨਾ। ਤੇ ਝੁਕਣਾ ਇਨਸਾਨ ਦੀ ਨਿਸ਼ਾਨੀ ਆ, ਆਕੜ ਤਾਂ ਮੁਰਦਿਆਂ 'ਚ ਹੁੰਦੀ ਆ, ਠੀਕ ਹੈ ਨਾ। ਇਸ ਕਰਕੇ ਝੁਕੋ, ਆਪਣੇ ਉਸਤਾਦਾਂ ਦਾ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਇੱਜ਼ਤ ਮਾਣ ਕਰੋ। ਹੁਣ ਮੇਰੇ ਤੋਂ ਮੇਰਾ ਵੱਡਾ ਭਰਾ ਸੀ ਮਨਜੀਤ ਪੱਪੂ, ਠੀਕ ਹੈ ਨਾ, ਉਹ ਬੈਠਾ ਹੁਣ ਹੱਸਦਾ, ਠੀਕ ਹੈ ਨਾ। ਸੁਣੋ, ਮੈਂ ਉਹਦਾ ਸਤਿਕਾਰ ਕੀਤਾ ਨਾ, ਮੈਂ ਉਹਦਾ ਇੱਜ਼ਤ ਮਾਣ ਕੀਤਾ, ਭਾਅ ਜੀ ਆ ਜਾਓ ਯਾਰ ਕੋਈ ਗੱਲ ਨਹੀਂ। ਜਦਕਿ ਮੈਂ ਇੰਟਰਵਿਊਆਂ ਬਹੁਤ ਘੱਟ ਕੀਤੀਆਂ, ਤੁਹਾਡੇ ਚੈਨਲ 'ਤੇ ਵੀ ਇਹ ਦੱਸਦਾ, ਆਹ ਚੈਨਲ ਸਾਰੇ ਦੇਖ ਲਿਓ, ਫੋਨ ਖੋਲ ਕੇ ਮੇਰੀਆਂ ਇੰਟਰਵਿਊਆਂ ਨਹੀਂ ਇੱਡੀਆਂ ਹੁੰਦੀਆਂ, ਠੀਕ ਹੈ ਨਾ। ਕਿਉਂਕਿ ਮੇਰੇ ਤੋਂ ਗੱਲਾਂ ਨਹੀਂ ਕਰ ਹੁੰਦੀਆਂ, ਅੱਜ ਵੀ ਤੁਸੀਂ ਦੇਖੋ ਆਪਾਂ ਹੋਰ ਹੀ ਵਿਸ਼ੇ ਛੇੜੇ ਆ, ਬਾਕੀ ਜੇ ਮੇਰੇ ਗੀਤ ਸੁਣਨੇ ਤਾਂ ਯੂਟਿਊਬ 'ਤੇ ਸੁਣ ਲੈਣ ਯਾਰ, ਉੱਥੇ ਪਏ ਆ ਜੋ ਮੈਂ ਗਾ। ਲੋਕ ਜਿਹੜਾ ਮੰਗੀ ਮਾਲ ਦਾ ਰੂਪ ਦੇਖਣਾ ਚਾਹੁੰਦੇ ਸੀ ਨਾ, ਉਹ ਮੇਰੇ ਖਿਆਲ ਉਹਨਾਂ ਨੂੰ ਦੇਖਣ ਨੂੰ ਮਿਲੇਗਾ ਜੋ ਜਾਣਨਾ ਚਾਹੁੰਦੇ ਸੀ। ਆਪਾਂ ਕਦੇ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ, ਪਰ ਇਹ ਆ ਵੀ ਆਪਣੇ ਹੱਕਾਂ ਲਈ ਲੜੋ, ਆਪਣੇ ਹੱਕਾਂ ਲਈ ਖੜੇ ਹੋਣਾ ਸਿੱਖੋ। ਜੇ ਮੈਂ ਵੀ ਇਹ ਗੱਲ ਕਹਿ ਦੇਵਾਂ ਕਿ ਚੱਲ ਯਾਰ ਮੈਂ ਕੀ ਲੈਣਾ, ਮੇਰੇ ਨਿਆਣੇ ਤਾਂ ਵਧੀਆ ਸਕੂਲੇ ਪੜ੍ਹਦੇ ਆ, ਮੈਂ ਤਾਂ ਰੋਟੀ ਪਾਣੀ ਵਧੀਆ ਚੱਲਦਾ, ਇਸੇ ਚੀਜ਼ ਨੇ ਸਾਨੂੰ ਮਰਵਾ ਦਿੱਤਾ, ਇਸੇ ਚੀਜ਼ ਨੇ ਪੰਜਾਬ ਨੂੰ ਮਰਵਾਇਆ। ਜਦੋਂ ਕਹਿੰਦਾ ਵੀ ਮੈਂ ਤਾਂ ਠੀਕ ਹਾਂ, ਮੈਂ ਕੀ ਲੈਣਾ ਦੇਣਾ, ਕਿਉਂ ਨਹੀਂ ਲੈਣਾ ਦੇਣਾ, ਠੀਕ ਹੈ ਨਾ। ਤੁਸੀਂ ਯਾਰ ਉਹਨਾਂ ਗਰੀਬਾਂ ਲਈ ਵੀ ਦੇਖੋ, ਉਹਨਾਂ ਬੱਚਿਆਂ ਲਈ ਵੀ ਦੇਖੋ ਜਿਹੜੇ ਵਿਚਾਰੇ ਰੋਟੀ ਤੋਂ ਮੁਤਾਜ ਹੋਏ ਪਏ ਨੇ ਲੋਕ, ਠੀਕ ਹੈ ਨਾ। ਉਹਨਾਂ ਲਈ ਖੜਨਾ ਪਊਗਾ। ਜੇ ਪੰਜਾਬੀ ਆ, ਜੇ ਤੁਹਾਡੇ ਵਿੱਚ ਪੰਜਾਬੀ ਹੋਣ ਦਾ DNA ਆ, ਪੰਜਾਬੀ ਆ, ਠੀਕ ਹੈ, ਤਾਂ ਉਸ ਚੀਜ਼ ਨੂੰ ਸਾਬਤ ਕਰੋ, ਫਿਰ ਖੜੋ। ਜੋ ਬਾਬੇ ਸਾਡੇ ਨੇ ਕਿਹਾ ਸੀਗਾ ਵੀ ਜੇ ਜ਼ੁਲਮ ਕਰਨਾ ਵੀ ਪਾਪ ਹੈ ਤਾਂ ਸਹਿਣਾ ਵੀ ਪਾਪ ਆ। ਜੇ ਲੋਕ ਸਾਡੇ 'ਤੇ ਜ਼ੁਲਮ ਕਰ ਰਹੇ ਆ, ਸਾਨੂੰ ਲੁੱਟ ਲੁੱਟ ਕੇ ਖਾ ਰਹੇ ਆ, ਇਹ ਜਿਹੜਾ ਟੈਕਸ ਸਾਡੇ ਪੰਜਾਬ 'ਚ ਚੜ੍ਹ ਗਿਆ, ਠੀਕ ਹੈ ਜੀ। ਜਦੋਂ ਆਪਾਂ ਕਹਿ ਰਹੇ ਲੋਕਾਂ ਨਾਲ ਗੱਲ ਕਰਦੇ ਪੰਜਾਬ, ਉਹ ਕਹਿੰਦੇ ਪੰਜਾਬ ਗੌਰਮੈਂਟ 'ਤੇ ਟੈਕਸ ਚੜ੍ਹ ਗਿਆ। ਪੰਜਾਬ ਗੌਰਮੈਂਟ 'ਤੇ ਥੋੜ੍ਹਾ ਚੜ੍ਹਿਆ, ਤਾਂ ਸਾਡੇ 'ਤੇ ਚੜ੍ਹਿਆ, ਟੈਕਸ ਤਾਂ ਅਸੀਂ ਦੇ ਰਹੇ ਹਾਂ। ਬੇਵਕੂਫੋਂ ਉੱਠ ਕੇ ਖੜ੍ਹੇ ਹੋਵੋ, ਇਹਨਾਂ ਦੇ ਖਿਲਾਫ ਖੜ੍ਹੇ ਹੋਵੋ, ਇਹਨਾਂ ਤੋਂ ਸਵਾਲ ਪੁੱਛੋ, ਠੀਕ ਹੈ ਨਾ। ਇਹਨਾਂ ਨੂੰ ਕਾਲਰ ਤੋਂ ਫੜ ਕੇ ਇਹਨਾਂ ਨੂੰ ਧੂਵੋ, ਠੀਕ ਹੈ। ਜਿਹੜੇ ਤੁਹਾਡੇ ਹੱਕਾਂ ਲਈ ਤੁਹਾਡੇ ਨਹੀਂ ਲੜਦੇ, ਇਹ ਸਾਡੇ ਨੌਕਰ ਆ, ਅਸੀਂ ਇਹਨਾਂ ਨੂੰ ਤਨਖਾਹ ਦਿੰਦੇ ਹਾਂ, ਅਸੀਂ ਪੈਨਸ਼ਨਾਂ ਦਿੰਦੇ ਇਹਨਾਂ ਨੂੰ, ਸਾਡੇ ਟੈਕਸ ਦੀਆਂ ਪੈਨਸ਼ਨਾਂ ਇਹਨਾਂ ਨੂੰ ਜਾਂਦੀਆਂ। ਬਿਲਕੁਲ ਸਹੀ ਗੱਲ ਆ ਜੀ। ਦੇਖੋ, ਮੰਗੀ ਮਾਲ ਜੀ ਵਰਗੀ ਇਨਕਲਾਬੀ ਸੋਚ ਜਿਹੜੀ ਹੈ ਇਹ ਕਿਸੇ ਕਿਸੇ ਇਨਸਾਨ ਦੇ ਵਿੱਚ ਹੀ ਹੁੰਦੀ ਹੈ, ਅਤੇ ਇਹਨਾਂ ਦੀ ਜ਼ਿੰਦਗੀ ਇੰਨੀ ਰੁਝੇਵਿਆਂ ਭਰੀ ਹੈ, ਪਰ ਫਿਰ ਵੀ ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣੇ ਬਹੁਤ ਹੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਆਪਣਾ ਥੋੜ੍ਹਾ ਜਿਹਾ ਟਾਈਮ ਜਿਹੜਾ ਸਾਨੂੰ ਦਿੱਤਾ,
और दर्शकों तुहाडे रूबरू मंगी माल जी होए। मैं उम्मीद करदा हां कि इन्हां दी गलबात और इन्हां बारे तुहानू जाण के बेहद खुशी होई होएगी, सुन के गलबात आनंद आएगा। मंगी भाजी तुसीं टाइम कढ़िया, तुहाडा बहुत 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 धन्नवाद। तुहाडा हैप्पी साहब ना भी हैप्पी है, हैगे भी हैप्पी है, हसदा तुहाडा इहदा हसू हसू चेहरा करदा इहदे रहे ते पंजाब दी इहदी मां बोली दी सेवा करदे रहो। ते तुहाडी सारी टीम नू हीरे पंजाब दे मेरे वालों सारे बहुत प्यार भरी सत श्री अकाल। गल करदे तो किसी की खिलाफ अक्खर वध घट बोलिया गया हो मैं माफ़ी मंगदा जी। सत श्री अकाल जी, वाहिगुरू जी का खालसा, वाहिगुरू जी की फतह।